जस टीवी देख रहे हो तुसी, मैं केपी सिंह टू द पॉइंट वी तुहाडा सब दा स्वागत करदा। पंजाब विच बिजली समझौतियां ते सियासत लगातार भखती जा रही है। इस विचाले आम आदमी पार्टी के सूबा प्रधान भगवंत मान ने एक सवाल किया कि कांग्रेस नूं ए पार्टियां फंडिंग कर रही हैं जिहड़ियां बिजली कंपनियां नाल समझौता होया। जदों इह सवाल किया ते नाल ही नवजोत सिंह सिद्धू ते भी निशाना ला दिता कि हुण तुसी इस मुद्दे ट्वीट करो ते इह ट्वीट है जिहड़ा सिद्धा इह ध्यान रखियो कि सिद्धा कांग्रेस हाईकमान को जाऊगा। उसका जवाब नवजोत सिंह सिद्धू ने दिता तो उस तरीके जवाब दिता जिंदे विच नाम नहीं लिया पर एक किया कि पंजाब पक्षी एजेंडे नूं कोई भी अखो परोखे नहीं कर सकता। तो उन्होंने ये भी किया कि असल च पंजाब लई कौन लड़ रहा सब नूं पता है। तो विरोधियों ने सवाल चुकते कि पंजाब दे विच नवजोत सिंह सिद्धू ते आम आदमी पार्टी का रिश्ता की हैगा, इस रिश्ते ते राजनीति तप की है। उस तो बाद नवजोत सिंह सिद्धू का एक होर ट्वीट आता जिंदे विच लिखा होंदा तुम अगर आप में आओगे तो कोई बात नहीं, तुम अगर कांग्रेस में रहोगे तो मुश्किल होगी। इस ट्वीट के आपो अपने मतलब कढ़े जा रहे हैं। इहदे विच मुद्दियां दी राजनीति किते गायब तां नहीं हो रही। असीं सवाल क्यों पुछांगे पंजाब लई कौन लड़ रहा है। पहला बयानबाजियां सुन लीए होईआं की ने। कैप्टन साहब तो कुछ कर नहीं सकते, थे वो तो हाथ वड्डे हुए ने, हाथ बन्ने हुए ने, ताइयों कहिंदे कि इन्हां समझौतियां करके साडे हाथ बन्ने हुए ने। हाथ बन्ने हुए नहीं, हाथ रंगे हुए ने। एक बंदा यह काम कर सकता है, मैं नवजोत सिंह सिद्धू होरां नूं अपील करदा भी इस मुद्दे ते भी एक ट्वीट हो जाए। हुण नवजोत सिद्धू साहब रोज ट्वीट करते हो बिजली के समझौते ऐ हो जाएंगे, ऐ कर लें करने, एक फिर लारसन एंड टर्बो ते विधानता बारे भी एक ट्वीट बनता है हुण। पर मैं नाल नाल तुहानूं दसना भी चाहुंदा कि ट्वीट करन वेले इह सोच लिओ, ये ट्वीट सीधा जनपथ जाऊगा राहुल दे घरे, करके देख लो। फिर मैं उन्होंने सवाल करदा सिद्धू साहब नूं, क्या साहब भी मंगो हुण, मैं तो कहना कर दो ठोको ट्वीट एक। नवजोत सिंह सिद्धू, पंजाब की जनता पूछती, साढ़े चार साल आप सत्ता में रहे, उस नाकाम सरकार की गोद में खेलते रहे, मंत्री रहे, उस नाकाम सरकार का सत्ता सुख भोगा, लेकिन पंजाब के लिए किया कुछ नहीं। अब आप ये नाप तोल कर रहे हैं कि भाव तोल कर रहे हैं, पार्टी पे प्रेशर बना रहे हैं कि जाने की तैयारी कर रहे हैं, लेकिन ये बात तय है कि नवजोत सिंह सिद्धू एक एक्सपायर्ड इंजेक्शन है। ना पंजाब की कैप्टन अमरिंदर सिंह की सरकार के साथ खड़े होकर उन्होंने पंजाब के लिए कुछ किया है। देखो एक गल है कि नवजोत सिंह सिद्धू साहब उसे बेड़ी दे मलाह बन के रहे हैं जेड़ी बेड़ी कैप्टन अमरिंदर सिंह ते उहदे सारे साथियों ने पंजाब नूं डोबण वाली कीती हुई है। और अज जे बेड़ी डुब रही है तो उहदे चो छाल मार के जिहड़ा हैगा ओह खब्बे सज्जे भज्जण की कोशिश है, कदे किसी पार्टी का नां लैके कोशिश करते हैं। पर मैनूं लगता है कि जिवें जिवें उह हर रोज कपड़े बदलदी दी है, ऐ पार्टी बदले है, भाजपा छड्डी ते कांग्रेस चले गए, कांग्रेस तो पहला आम आदमी पार्टी के घरे गए सी, और अज कांग्रेस छड़ के भी जिहड़ा उन्हां दा ट्वीट है इह बोलदा जिवें कि आम आदमी पार्टी ते उन्हां दी आपस च कोई सियासी भ्याली चल रही होवे जिहड़ी कि आने वाले समय च बाहर आ। वड्डा सवाल इस डिबेट दे विच असीं इह पुछांगे सियासी लीडरां नूं पंजाब ते पावर चों असल च किस दी टेंशन है। इस सवाल ते असीं डिबेट करांगे, पैनल साडा मौजूद है, तारफ कराने फटाफट तो उस तो बाद डिबेट शुरू करा। मालविंद सिंह माली पोलिटिकल कमेंटेटर ने, माली साहब बड़ी टिप्पणियां करते रहेंगे, सारे मुद्दे टिप्पणियां करते हैं तकरीबन, इस करके सद माली साहब थोड़ा बहुत स्वागत है। हरदीप सिंह किंगरा कांग्रेस के चीफ स्पोक्सपर्सन है, तो सत श्री अकाल जी। इन्हों इस करके सद्या ये कांग्रेस बारे भी चंगी तरह जानते हैं तो आम आदमी पार्टी बारे भी चंगी तरह जानते, नवजोत सिंह सिद्धू बारे भी जानते हैं ये, क्योंकि आम आदमी पार्टी का हिस्सा भी रहे किसी टाइम से, इस करके किंगरा साहब सद्या। किंगरा साहब थोड़ा बहुत स्वागत है। अहबाब सिंह गरेवाल आम आदमी पार्टी स्पोक्सपर्सन है, गरेवाल साहब थोड़ा बहुत स्वागत है। अर्शजीत सिंह कलेर श्रोमणी अकाली स्पोक्सपर्सन है, कलेर साहब थोड़ा बहुत स्वागत है। हरदीप सिंह किंगरा मैं सर थोड़े तो समझना चाहना, सिद्धू साहब ने जिहड़ा ये ट्वीट किया उहदा मतलब की है सर? के पी मैं सारे स्रोतियों नूं ते जिहड़े मेरे मित्र बैठे पोलीटिकल पार्टियां दे जिन्हां ने विचार भी प्रगट कीते आ, चरजीत ब्राह्मणी वरे सुलझे हुए ते सियाणे बंदे आ अकाली दल कोले, ते सम टाइम यू हैव वेरी फास्ट फ्रेंड्स आल्सो इन द एनमीज कैंप, ये बड़ी पुरानी कहावत है। सो
मैं थोड़ा एक गल दसनी चाहना, दो दूनी चार ही होंगे, चाहे माली साहब बोलन, चाहे अवाब गरेवाल बोले, चाहे बोले कलेर, चाहे बोला मैं, चाहे के पी पुछे भी, दो दूनी किन्ने होंगे, दो दूनी चार ही होंगे। कोई भी सियासतदान जिहड़ा पंजाब दे विच बैठता है, पंजाब दे विच उठता है, पंजाब का ख्याल रखता है, वह पंजाब के हक की गल करना नहीं रह सकता, चाहे वह किसी भी पार्टी को बिलोंग करता है। जो पंजाब के हक की गल नहीं करेगा तो फिर तो उसे मैथमैटिक्स भी नहीं आता गा। सो इस करके जे कोई पंजाब के हक च आम आदमी पार्टी बोलती है, असी तो भी नहीं कह सकते भी क्यों बोलती है। जे अज फर्ज कर लो एक चीफ सैकटरी पंजाब के रिटायर्ड, उन्होंने ट्वीट किया कि भाई बिजली का फ्री दे जाने हो, कोई डीजल तो पेट्रोल का फ्री का भी अनाउंस करो। तो जी अज आम आदमी पार्टी के केजरीवाल साहब कल आके कह देंगे किसानों डीजल फ्री, तो बई सब तो पहला ताड़ी तो मैं मारूंगा कांग्रेस का स्पोक्सपर्सन, फिर तुम कहो तुम हूँ आम आदमी पार्टी जाने वाले हो, किंगरा साहब ताड़ी मारी जाने, बई जो पंजाब डीजल फ्री दोगे तो किंगरा ताड़ी क्यों नहीं मारूगा, सीधी जी गल है। तो इस करके पंजाब के हक च बोलन वाला कोई भी बंदा उसका बयान असीं निंद नहीं सकते, चाहे वह केजरीवाल है, चाहे वह कोई भी है। जवाब सिद्धू साहब क्यों नहीं दे रहे सर, ना तुसी दे रहे हो, मैं दे रहे मैं दिना जवाब भारत के संविधान के विच ते पावर दी इलेक्शन कोड के विच ते भारत के कानूनों के तहत कोई भी बिजनेस हाउस पोलिटिकल पार्टी नूं चैक राही चंदा दे सकता है, इहदे विच कोई रुकावट नहीं है, चाहे वह अवंथा वाले है, चाहे वह थापर है, चाहे वह बिरला है, चाहे वह अंबानी है, तुम चैक कर सकते हो पार्टियां दे अकाउंट। बीजेपी ने भी चैक नाल पैसे लए है, अकाली दल ने भी चैक नाल पैसे लए है अंबानी तो, कांग्रेस ने भी चैक नाल पैसे लए है अंबानी तो, ते उहदे विच आम आदमी पार्टी ने भी चैक नाल पैसे लए है। ये मैं थोनू टीवी ते बैठ के कह रहा, जिहड़ा मर्जी खुलासा कर लो किसी पार्टी का, इलैक्शन कमीशन की रिपोर्ट चक के देख लो, पार्टियां दे अकाउंट चक के देख लो, ये कोई वड्डी गल नहीं, एक मस्खरा है इन्हां दा प्रधान, ही इज अ कॉमेडियन, जो हर चीज दी कॉमेडी बना के पेश करदा है, ताड़ी मारन वाले बैठे हैं, कोई गल नहीं। ठीक है सर, ठीक है, वी गेट एंटरटेनड, वी आर वेरी हैप्पी। ठीक है कांग्रेस साहब, अहबाब जी मेरी आवाज तुहाडे तक पहुंच रही है? चलो मैं वापस आया ना तुहाडे कोल अहबाब जी, मेरे लगता मेरी आवाज तुहाडे तक नहीं पहुंच रही। अर्शवी सिंह कलेर, भगवंत मान सिर्फ कॉमेडी करते हैं, भगवंत मान जो सवाल चुकिया तुसी उसते तुसी ना उसके हक में बोलते पे ना विरोध च बोलते पे, तुहानू की हो गया? इन्होंने भी गए पैसे तो केपी जी, तुसी शायद कल वाली फिर प्रेस कॉन्फ्रेंस मिस कर गए, श्रोमणी अकाली दल ने मुद्दा चक्या सी, सानू किसे दे फंड लैण दे उत्ते पत्ती नहीं। गल ये है कि जिहड़ी कांग्रेस पार्टी 2017 तो पहला तो यह गल कह रही है कि कंपनियां ये जिहड़े समझौते हुए ने गलत हुए ने, उन्हां तो तुसी फंड लै रहे हो, और फिर तुसी जाण बुझ के सुप्रीम कोर्ट दे विच केस हार जांदे हो, ते 2500 करोड़ रुपया तुसी कोल वॉशिंग का दे देने हो, जिदा किसी क्लॉज च ही है नहीं सी। सो एक केस तरीके की सियासत कांग्रेस की है, इहदे ते असी जवाब मंगदे हां। रही गल भगवंत मान की, भगवंत मान नूं मैं कल भी कुछ सवाल किए थे, राजनीति करे जम के करे, पर कमेडी ज्यादा करते हैं जिथे पंजाब के मुद्दों की गल आती है। अगर केजरीवाल सुप्रीम कोर्ट पटीशन पाउंदा पंजाब के खिलाफ तो भगवंत मान चुप है, एनजीटी च पराली के खिलाफ किसानों के खिलाफ जाता तो चुप है, पंजाब के पानिया के खिलाफ सुप्रीम कोर्ट एफिडेविट दिता भगवंत मान तो चुप है, दिल्ली और सरकारी वकील किसानों की जमानत का विरोध करते हैं तो चुप है। तो भगवंत मान को मेरा सवाल है कि वह कल्ली राजनीति या दूजिया की उंगल चकूगा अपनी सीएम की दावेदारी पिछे, कितने पंजाब के सारे हक ही केजरीवाल को गिरवी रखते। चलो ठीक है, अहबाब जी भगवंत मान हरी उन्होंने मुद्दों पर बोलते नहीं, जोड़े मुद्दे है अरविंद केजरीवाल के खिलाफ चले जा जां आम आदमी पार्टी के कौमी हितों के खिलाफ चले जान। अहबाब जी ये इल्जाम तराशियां हो रही हैं, तुहाडा जवाब ना पटीशन से कोई आ रहा, ना एस वाई एल से आ रहा, पंजाब के मुद्दे नदार दा सर। सर मैं थोड़ी छोटी बेनती करूंगा, पहली गल तो मैं बेनती करूंगा कि जी आप भाषा की मर्यादा रखिए, किंगरा साहब को बेनती इन्नी करूंगा। दूजी गल यह है सर कि जेड़ा भी साढ़े तो तुसी सवाल पूछ रहे हो, जिथे पंजाब दे इंटरस्ट लाए करते हैं आम आदमी पार्टी पंजाब दे मुद्दियां ते रौला पाऊगी। रही गल किसी भी स्पेसिफिक सवाल की पटीशन की गल करते हो, मैनू ये प्रॉब्लम आती है कि जदों भी असी कहने हैं कि जिहड़ियां आह पार्टीज ने इन्हां नाल कीते गए ना तो कानून पालन कराया जाए, इन्हों कहा जाए कि जो थोड़े नाल शर्तां रखियां गईयां सी उन्हां नूं पूरियां करो। मैनू यह नहीं समझ आती कि इन्हों सारिया पार्टियां इन्नी तकलीफ क्यों होंगी है, इस गल की क्यों तकलीफ होंगी है, उन्होंने क्यों यह लगता है कि यह कोई आम आदमी पार्टी कोई अड्ड गल कर रही है, कोई यह गल कर रही है जी किसी जगों तेरहवीं है, मैं ये नहीं समझ पाता।
ਨਹੀਂ ਅਹਿਬਾਬ ਜੀ, ਅਹਿਬਾਬ ਜੀ, ਅਹਿਬਾਬ ਜੀ, ਆਪਾਂ ਪੁਆਇੰਟ 'ਤੇ ਆ ਜਾਈਏ ਸਰ। ਜਿਹੜਾ ਸਵਾਲ ਤੁਸੀਂ ਖੜਾ ਕੀਤਾ ਕਿ ਇਹਨਾਂ ਨੂੰ ਫੰਡਿੰਗ ਹੋਈ ਆ ਕਾਂਗਰਸ ਨੂੰ, ਹਰਦੀਪ ਕਿੰਗਰਾ ਕਹਿੰਦੇ ਅਸੀਂ ਕਿਸੇ ਵੀ ਧਿਰ ਤੋਂ ਫੰਡਿੰਗ ਲੈ ਸਕਦੇ ਹਾਂ ਚੈੱਕ ਨਾਲ, ਅਤੇ ਸਰ ਤੁਹਾਨੂੰ ਤਕਲੀਫ ਕੀ ਹੈ ਫਿਰ? ਜੀ ਅਹਿਬਾਬ ਜੀ, ਸਰ ਗੱਲ ਚੈੱਕ ਨਾਲ ਫੰਡਿੰਗ ਲਈ ਕਿਸੇ ਨੂੰ ਕੋਈ ਤਕਲੀਫ ਨਹੀਂ, ਪਰ ਜਿਹੜੀ ਫੰਡਿੰਗ ਬਿਨਾਂ ਚੈੱਕ ਤੋਂ ਆਉਂਦੀ ਹੈ, ਜਿਹਦਾ ਕੋਈ ਹਿਸਾਬ ਨਹੀਂ ਹੁੰਦਾ ਤੇ ਜਿਹਦਾ ਕਿ ਫਾਇਦਾ ਉਹਨਾਂ ਪਾਰਟੀਆਂ ਨੂੰ ਬਾਅਦ ਚੋਂ ਦਿੱਤਾ ਜਾਂਦਾ ਹੈ, ਉਹਦੇ ਨਾਲ ਤਕਲੀਫ ਹੈ। ਕਿ ਜੇ ਇਹ ਜਿਹੜੇ ਪਾਵਰ ਪਲਾਂਟ ਜਿਹੜੇ ਐਗਰੀਮੈਂਟਸ ਹੋਏ ਸੀ, ਜੇ ਅਕਾਲੀ ਜਿਵੇਂ ਕਲੇਮ ਕਰਦੇ ਅਸੀਂ ਇੰਨੇ ਰੇਟ ਤੇ ਕੀਤੇ ਆ, ਤਾਂ ਉਹ 10 ਰੁਪਏ ਬਿਜਲੀ ਕਿਵੇਂ ਪਹੁੰਚ ਗਈ? ਜੇ ਇਹ ਕਲੇਮ ਕਰਦੇ ਆ ਕਿ ਅਸੀਂ ਆਹ ਹਿਸਾਬ ਕੀਤਾ ਸੀ, ਉਹ ਕਿਵੇਂ ਇੰਨੇ ਇੰਨੇ ਐਗਜੋਰਬਿਟੈਂਟ ਰੇਟਸ ਲੈ ਜਾ ਰਹੇ ਆ? ਤੇ ਅਸੀਂ ਸਵਾਲ ਇਹ ਚੁੱਕਦੇ ਹਾਂ ਕਿ ਜਦੋਂ ਤੁਸੀਂ ਕਹਿੰਦੇ ਹੋ ਕਿ ਕੋਈ ਕੋਈ ਤੁਹਾਡੇ 'ਚ ਕੋਈ ਖੋਟ ਨਹੀਂ, ਤੁਸੀਂ ਰੱਦ ਕਰ ਦਿਓ, ਤੁਸੀਂ ਰੱਦ ਕਰਕੇ ਨਵੇਂ ਸਿਰੇ ਤੋਂ ਲਿਆਓ, ਨਵੇਂ ਸਿਰੇ ਤੋਂ ਲਿਆ ਕੇ ਗੱਲ ਕਰੋ। ਸਰ ਰੱਦ ਕਰਨ ਵਾਲਾ ਸਵਾਲ ਸਰ ਮੈਂ ਬਾਅਦ 'ਚ ਪੁੱਛੂੰਗਾ ਅਹਿਬਾਬ ਜੀ, ਜਿਹੜਾ ਇਹ ਫੰਡਿੰਗ ਵਾਲਾ ਸਵਾਲ ਆ ਸਰ, ਇਹਨਾਂ 'ਤੇ ਆ ਰਿਹਾ ਮੈਂ, ਫੰਡਿੰਗ ਵਾਲੇ ਸਵਾਲ ਤੁਹਾਡੇ 'ਤੇ ਬਹੁਤ ਉੱਠੇ ਆ, ਤੁਸੀਂ ਇਹਨਾਂ 'ਤੇ ਚੱਕ 'ਤੇ। ਸਰ ਮੈਂ ਇੱਕ ਗੱਲ ਤੁਹਾਡੇ ਨਾਲ ਬੇਨਤੀ ਕਰੂੰਗਾ, ਦੇਖੋ ਗੱਲ ਸਿਰਫ ਇੰਨੀ ਕਿ ਸਾਨੂੰ ਕੋਈ ਕੁਛ ਕਹੀ ਜਾਵੇ ਕਿ ਫੰਡਿੰਗ ਵਾਲਾ ਸਵਾਲ, ਸਾਡਾ ਸਾਰਾ ਕੁਛ ਇੱਕ ਖੁੱਲੀ ਕਿਤਾਬ ਹੈ, ਸਾਡੀ ਪਾਰਟੀ ਕੋਲ ਕੋਈ ਪੈਸਾ ਹੈ ਨਹੀਂ। ਅਸੀਂ ਤਾਂ ਇੱਕ ਗੱਲ ਕਹਿ ਰਹੇ ਹਾਂ ਕਿ ਜੇ ਅਸੀਂ ਕਿਸੇ ਨੂੰ ਨਜਾਇਜ਼ ਫਾਇਦਾ ਦਿੱਤਾ ਹੋਵੇ, ਕੋਈ ਸਾਡੇ ਤੇ ਉਂਗਲ ਚੱਕਦਾ ਹੋਵੇ ਕਿ ਜੀ ਫਲਾਣੀ ਕੰਪਨੀ ਨੂੰ ਫਲਾਣੀ ਪਾਰਟੀ ਨੂੰ ਇਹਨਾਂ ਨੇ ਫਾਇਦਾ ਦਿੱਤਾ ਹੈ, ਅਸੀਂ ਹਰ ਤਰ੍ਹਾਂ ਦੀ ਇਨਵੈਸਟੀਗੇਸ਼ਨ ਲਈ ਤਿਆਰ ਹਾਂ। ਪਰ ਇਹ ਕਿਉਂ ਨਹੀਂ ਹੈ ਜਵਾਬ ਦਿੰਦੇ ਕਿ ਜਦੋਂ ਤੁਹਾਨੂੰ ਬਾਰ ਬਾਰ ਕਿਹਾ ਜਾਂਦਾ ਕਿ ਬਾਏ ਲਾਅ ਤੁਸੀਂ ਇਹਨਾਂ ਨੂੰ ਬਦਲ ਸਕਦੇ ਹੋ ਅਗਰੀਮੈਂਟਸ ਨੂੰ, ਤੇ ਕਿਹੋ ਜਿਹੇ ਕਿਹੜਾ ਹੈ? ਅਹਿਬਾਬ ਜੀ ਆਪਾਂ ਫਿਰ ਅੱਗੇ ਤੁਰ ਜਾਂਦੇ ਸਰ, ਮੈਂ ਉੱਥੇ ਖੜਾ ਸਰ, ਇਹਨਾਂ ਨੂੰ ਤੁਸੀਂ ਲੀਗਲੀ ਚੈਲੰਜ ਕਰ ਸਕਦੇ ਹੋ ਇਸ ਸਵਾਲ ਨੂੰ ਜਿਹੜਾ ਸਵਾਲ ਤੁਸੀਂ ਖੜਾ ਕੀਤਾ ਫੰਡਿੰਗ ਵਾਲਾ? ਸਰ ਬਿਲਕੁਲ ਕਰ ਸਕਦੇ ਹਾਂ, ਕਰ ਰਹੇ ਹੋ, ਚੈਲੰਜ ਕਰ ਰਹੇ ਹੋ, ਲੀਗਲੀ ਚੈਲੰਜ ਕਰ ਰਹੇ ਹੋ, ਮਤਲਬ ਫਿਰ ਤੁਸੀਂ ਡਿਸਕਨੈਕਟ ਹੋ ਗਏ। ਮੈਂ ਛੋਟਾ ਬ੍ਰੇਕ ਲੈ ਕੇ ਵਾਪਸ ਆਊਂਗਾ, ਮਾਲੀ ਸਾਹਿਬ ਕੋਲ ਜਾਊਂਗਾ। ਕਈ ਕਈ ਸਿਆਸਤ ਦੇ ਵਿੱਚ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ, ਦੇਖਦੀਆਂ ਜੋ ਹੁੰਦੀਆਂ ਉਹ ਅਸਲ 'ਚ ਹੁੰਦੀਆਂ ਨੇ, ਜਿਹੜੀਆਂ ਹੁੰਦੀਆਂ ਉਹ ਦੇਖਦੀਆਂ ਨਹੀਂ ਹੁੰਦੀਆਂ ਗੀਆਂ। ਇਸ ਕਰਕੇ ਸਵਾਲ ਪੁੱਛਣੇ ਪੈ ਰਹੇ ਆ, ਇਹ ਫੰਡਿੰਗ ਵਾਲਾ ਸਵਾਲ ਛੋਟਾ ਨਹੀਂ ਹੈਗਾ, ਇਹ ਫੰਡਿੰਗ ਵਾਲਾ ਸਵਾਲ ਬਹੁਤ ਵੱਡਾ ਹੈਗਾ। ਇਹ ਜਿਹੜਾ ਜਿਸ ਸਵਾਲ ਨੂੰ ਇਹ ਕਹਿ ਕੇ ਮਿਟਾਇਆ ਜਾ ਰਿਹਾ ਕਿ ਚੈੱਕ ਰਾਹੀਂ ਫੰਡਿੰਗ ਹੋ ਰਹੀ ਹੈ, ਉਸ ਸਵਾਲ ਦੇ ਪਿੱਛੇ ਬੜੇ ਸਵਾਲ ਹੁੰਦੇ ਆ। ਵਾਪਸ ਆ ਰਹੇ ਸਿਆਸੀ ਲੀਡਰਾਂ ਨੂੰ ਪੰਜਾਬ ਅਤੇ ਪਾਵਰ 'ਚ ਅਸਲ 'ਚ ਕਿਸ ਦੀ ਟੈਨਸ਼ਨ ਆ? ਸਾਰੇ ਮਹਿਮਾਨਾਂ ਨੂੰ ਮੇਰੀ ਤਾਕੀਦ ਹੈ ਕਿ ਜੇ ਪੁਆਇੰਟ 'ਤੇ ਰਹੋਗੇ ਤਾਂ ਜ਼ਿਆਦਾ ਬਿਹਤਰ ਹੋਗਾ। ਮਾਲੀ ਸਾਹਿਬ, ਸਵਾਲ ਇਹ ਹੈ, ਨਵਜੋਤ ਸਿੰਘ ਸਿੱਧੂ ਇਸ ਮਾਮਲੇ 'ਤੇ ਟਵੀਟ ਕਰਨ ਤੋਂ ਭੱਜਦੇ ਕੋਈ ਪਏ ਆ, ਜੇ ਭਗਵੰਤ ਮਾਨ ਨੇ ਸਵਾਲ ਖੜਾ ਕਰ ਲਿਆ ਤਾਂ ਕੀ ਦਿੱਕਤ ਕੀ ਆ? ਦੇਖੋ, ਭਗਵੰਤ ਮਾਨ ਨੇ ਸਵਾਲ ਖੜਾ ਕੀਤਾ, ਬੜਾ ਗੰਭੀਰ ਸਵਾਲ ਆ ਇਹ, ਜਿਹਦਾ ਜਵਾਬ ਕਾਨੂੰਨੀ ਤੌਰ 'ਤੇ ਪਾਰਟੀਆਂ ਨੇ ਦੋ ਨੰਬਰ 'ਚ ਥੱਕ ਪੈਣ ਦਾ ਸਾਰਿਆਂ ਤੋਂ ਇੱਕ ਸਿਸਟਮ ਤੈਅ ਕੀਤਾ ਹੋਇਆ ਤੇ ਉਹਨੂੰ ਕਾਨੂੰਨੀ ਜਾਮਾ ਪਹਿਨਾਇਆ ਹੋਇਆ। ਹੁਣ ਤਾਂ ਬਾਂਡ ਸਿਸਟਮ ਵੀ ਉਦੋਂ ਕਰਤਾ, ਕੋਈ ਵੀ ਜਿਹੜੀ ਪਾਰਟੀ ਆ ਉਹ ਆਰਟੀਆਈ ਦੇ ਵਿੱਚ ਆਉਣ ਨੂੰ ਤਿਆਰ ਨਹੀਂ। ਕਾਨੂੰਨੀ ਤੌਰ ਤੇ ਇਹਨਾਂ ਨੇ ਪੂਰੀ ਸੁਰੱਖਿਆ ਹਾਸਲ ਕੀਤੀ ਹੋਈ ਆ, ਜਾਂ ਤਾਂ ਉਸ ਨੂੰ ਚੈਲੰਜ ਕਰਨ ਨਾ ਜੀ, ਉਸ ਨੂੰ ਤੁਸੀਂ ਚੈਲੰਜ ਨਹੀਂ ਕਰਦੇ। ਹੁਣ ਆਮ ਆਦਮੀ ਪਾਰਟੀ ਦੇ ਜਦੋਂ ਪਿਛਲੀ ਵਾਰ ਦਿੱਲੀ ਵਾਲੇ 5 ਚੈੱਕ ਸੀ ਕਰੋੜ ਕਰੋੜ ਦੇ, ਉਹਨਾਂ ਦਾ ਪਤਾ ਲੱਗਿਆ ਪੁਰਾਣਾ ਫੰਡਾਂ 'ਚ ਪਾਰਦਰਸ਼ਤਾ ਦਾ ਪਾਲ। ਹੁਣ ਬਜਾਂਤ ਵਾਲੇ ਨੇ ਥੋੜਾ ਵੀ ਕਾਂਗਰਸ ਨੂੰ ਇਸ ਕਰਕੇ ਫੰਡ ਦਿੱਤੇ ਹੋਣੇ ਵੀ ਕਿਉਂਕਿ ਉਹਨਾਂ ਨੇ ਇੱਥੇ ਕੰਮ ਲਾਇਆ ਹੋਇਆ। ਸਾਰੇ ਮੁਲਕ 'ਚ ਉਹਨਾਂ ਦੀਆਂ ਕੰਪਨੀਆਂ ਨੇ, ਸਾਰੇ ਮੁਲਕ ਦੇ ਵਿੱਚ ਕਈ ਥਾਂ 'ਤੇ ਕਾਂਗਰਸ ਸਰਕਾਰਾਂ ਵੀ ਨੇ। ਉਹ ਆਮ ਫੰਡਾਂ 'ਚ ਪਾਰਦਰਸ਼ਤਾ ਦੀ ਆ, ਪਾਲ ਫੰਡਾਂ ਨੂੰ ਨਿਯੰਤਰਣ ਕਰਨ ਦੀ ਆ। ਅਕਾਲੀ ਦਲ ਦੇ ਵੀ ਕਿੰਨੇ ਸਵਾਲ ਉੱਠੇ ਸੀ ਵੀ ਤੰਬਾਕੂ ਵਾਲੀ ਕੰਪਨੀ ਤੋਂ ਇਹਨਾਂ ਨੇ ਪੈਸੇ ਲਏ ਨੇ, ਕੰਪਨੀਆਂ ਫੰਡ ਦਿੰਦੀਆਂ ਨੇ ਇਹਨਾਂ ਨੂੰ, 2 ਨੰਬਰ 'ਚ ਵੀ ਦਿੰਦੀਆਂ ਨੇ, 1 ਨੰਬਰ 'ਚ ਵੀ ਦਿੰਦੀਆਂ ਨੇ। ਫੰਡਾਂ ਦੀ ਪਾਰਦਰਸ਼ਤਾ ਕੋਈ ਨੀ ਫਿਰ ਕਿਸੇ ਦੀ। ਪਾਲ ਇਹ ਸਿਸਟਮ ਨੂੰ ਸੁਧਾਰਨ ਦਾ, ਇਹਨਾਂ 'ਚ ਪਾਰਦਰਸ਼ਤਾ ਦਾ ਲਿਆਉਣ ਦਾ। ਮਾਲੀ ਸਾਹਿਬ ਤੁਸੀਂ ਠੀਕ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਦੇ ਫੰਡਾਂ 'ਤੇ ਵੀ ਸਵਾਲ ਉੱਠੇ ਆ, ਅਕਾਲੀ ਦਲ 'ਤੇ ਵੀ ਸਵਾਲ ਚੁੱਕਤੇ। ਸਰ ਮੇਰਾ ਸਵਾਲ ਹੈ, ਨਵਜੋਤ ਸਿੰਘ ਸਿੱਧੂ ਜਿਹੜੇ ਆਪਦੇ ਆਪ ਨੂੰ ਹਮੇਸ਼ਾ ਕਹਿੰਦੇ ਆ ਮੈਂ ਬਹੁਤ ਟ੍ਰਾਂਸਪੇਰੈਂਟ ਹੈ, ਸਰ ਇਸ ਸਵਾਲ ਦਾ ਜਵਾਬ ਕਿਉਂ ਨਹੀਂ ਦੇ ਪਾਏ ਉਹ? ਸਵਾਲ ਦਾ ਜਵਾਬ ਉਹਨਾਂ ਨੇ ਆਪਣੇ ਤਰੀਕੇ ਨਾਲ ਦਿੱਤਾ। ਆਮ ਆਦਮੀ ਪਾਰਟੀ ਮੇਰੀ ਹਮਾਇਤ ਕਰਦੀ ਆ, ਟੇਢੇ ਢੰਗ ਨਾਲ ਉਹਨਾਂ ਨੇ ਭਗਵੰਤ ਤੇ ਨਿਸ਼ਾਨਾ ਹੀ ਲਾਇਆ ਨਾ ਜੀ। ਨਹੀਂ ਇੱਕ ਮਿੰਟ, ਮਾਲੀ ਸਾਹਿਬ ਆਪਾਂ ਥੋੜ੍ਹਾ ਕਲੀਅਰ ਕਰ ਲਈਏ ਸਰ, ਭਗਵੰਤ ਮਾਨ ਨੂੰ ਨਵਜੋਤ ਸਿੰਘ ਸਿੱਧੂ ਤੋਂ ਤਕਲੀਫ ਕਿਉਂ ਆ? ਬਾਕੀ ਆਮ ਆਦਮੀ ਪਾਰਟੀ ਕਹਿੰਦੀ ਸੀ ਵੈਲਕਮ ਹੈ, ਸਿੱਧੂ ਸਾਹਿਬ ਜਲਦੀ ਆ ਜਾਓ, ਭਗਵੰਤ ਮਾਨ ਨੂੰ ਤਕਲੀਫ ਕਿਉਂ ਆ? ਤਕਲੀਫ ਇਸ ਕਰਕੇ ਆ ਕਿ ਅੰਮ੍ਰਿਤਸਰ ਵਿੱਚ ਅਨਾਊਂਸਮੈਂਟ ਕੁਝ ਹੋਰ ਹੋਗੀ? ਗੱਲ ਇਹ ਆ ਜੀ, ਅਨਾਊਂਸਮੈਂਟਾਂ ਦਾ ਕੋਈ ਰੌਲਾ ਹੀ ਨਹੀਂ, ਇਹ ਭਗਵੰਤ ਮਾਨ ਦਾ ਇੱਕ ਕੱਦ ਦਾ ਸਿਸਟਮ ਆ, ਆਮ ਆਦਮੀ ਪਾਰਟੀ ਦਾ ਸਿਸਟਮ ਆ, ਜਿਹੜਾ ਵੀ ਕੋਈ ਬਰਾਬਰ ਦੇ ਕੱਦ ਦਾ ਉਹਨਾਂ ਨੂੰ ਖੁੰਝੇ ਲਾਇਆ ਜਾਂਦਾ, ਸਿਆਸੀ ਤੌਰ ਤੇ ਉਹਨਾਂ ਨੂੰ ਝਟਕਾਇਆ ਜਾਂਦਾ,
ਦਿੱਲੀ ਤੋਂ ਲੈ ਕੇ ਪੰਜਾਬ ਤੱਕ ਦਾ ਸਫ਼ਰ ਆ ਜਿਹੜਾ ਤੁਸੀਂ ਦੇਖ ਲਓ ਉਹ ਵਰਤਮਾਨ ਦੀ ਸਮੱਸਿਆ ਹੈਗੀ ਆ ਇਹ ਇੱਕ ਆਪਸੀ ਜਿਹੜੀ ਉਹ ਆ ਗੱਲ ਹੈਗੀ ਆ ਫਿਰ ਭਗਵੰਤ ਮਾਨ ਨੂੰ ਆਈਕੋਨ ਵੀ ਕਿਹੋ ਕਹਿੰਦਾ ਭਗਵੰਤ ਮਾਨ ਦੇ ਮੁੱਦਿਆਂ ਦੀ ਵੀ ਉਹ ਹਮਾਇਤ ਕਰਦਾ ਇਹ ਵੀ ਕਹਿੰਦਾ ਉਹਦੇ ਵਰਗਾ ਅੱਜ ਤੱਕ ਇਮਾਨਦਾਰ ਵੀ ਕੋਈ ਬੰਦਾ ਹੈ ਨੀ ਹੁਣ ਇਹ ਜਿਹੜਾ ਕੰਪਨੀਆਂ ਤੋਂ ਫੰਡ ਲੈਣ ਦੀ ਗੱਲ ਆ ਸਿਆਸੀ ਪਾਰਟੀਆਂ ਸਿਸਟਮ ਤੇ ਅਟੈਕ ਕਰਨ ਆ ਜੀ ਵੀ ਜਿਹੜੀਆਂ ਪਾਰਟੀਆਂ ਨੇ ਇਹ ਸਾਰੀਆਂ ਪਾਰਟੀਆਂ ਨਾਲ ਫਾਇਦੇ ਵੀ ਲੈਂਦੀਆਂ ਨੇ ਸਾਰੀਆਂ ਪਾਰਟੀਆਂ ਨਾਲ ਤਾਂ ਪੈਸੇ ਲੈਂਦੀਆਂ ਨੇ ਚੰਦਾ ਲੈਂਦੀਆਂ ਨੇ ਉਹਨੂੰ ਕਾਨੂੰਨਾਂ ਦੇ ਕਾਨੂੰਨੀ ਜਾਮਾ ਪਹਿਨਾਇਆ ਹੋਇਆ ਇਹਨਾਂ ਨੇ ਠੀਕ ਅਹਿਬਾਬ ਜੀ ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੈ ਅਹਿਬਾਬ ਜੀ ਤੁਸੀਂ ਅਨਮਿਊਟ ਕਰ ਲਓ ਤੁਸੀਂ ਮਿਊਟ ਹੋ ਹਾਂ ਅਹਿਬਾਬ ਜੀ ਸਵਾਲ ਇਹ ਹੈ ਕਿ ਭਗਵੰਤ ਮਾਨ ਹਰਾਂ ਨੇ ਜਿਹੜਾ ਸਵਾਲ ਚੁੱਕਿਆ ਕਿ ਉਹ ਆਪਦੀ ਪਾਰਟੀ ਵਿੱਚ ਵੀ ਜਿਹੜੀ ਫੰਡਾਂ ਦੀ ਟ੍ਰਾਂਸਪੇਰੈਂਸੀ ਹੈ ਉਹਦੀ ਗੱਲ ਕਦੇ ਕਰਨਗੇ ਜਿਹੜੇ ਫੰਡਸ ਵਾਲੇ ਤੁਹਾਡੇ 'ਤੇ ਸਵਾਲ ਉੱਠਦੇ ਰਹੇ ਉਹਨਾਂ ਦਾ ਜਵਾਬ ਤੁਸੀਂ ਕਦੇ ਦਿਓਗੇ ਜਾਂ ਸਿਰਫ ਇਲਜ਼ਾਮ ਤਰਾਸ਼ੀਆਂ ਤੱਕ ਸੀਮਤ ਹੈ ਤੁਸੀਂ ਸਭ ਲੋਕ ਮੇਰਾ ਸਵਾਲ ਇਸ ਕਰਕੇ ਹੈ ਸਰ ਪੰਜਾਬ ਦੇ ਮੁੱਦਿਆਂ ਨੂੰ ਇਸ ਸਿਆਸੀ ਇਲਜ਼ਾਮ ਤਰਾਸ਼ੀਆਂ ਦੇ ਵਿਚਾਲੇ ਗੋਲਮੋਲ ਕੀਤਾ ਜਾ ਰਿਹਾ ਉਹਨਾਂ ਦੀ ਗੱਲ ਨਹੀਂ ਹੋ ਰਹੀ ਅਹਿਬਾਬ ਜੀ ਕੇਪੀ ਜੀ ਦੇਖੋ ਜਿੱਥੇ ਸੀ ਸਾਡੀ ਫੰਡਿੰਗ ਦੀ ਗੱਲ ਹੈ ਅਸੀਂ ਵਾਹਤ ਪਾਰਟੀ ਸੀ ਜਿਹਨੇ ਸਾਰੀ ਦੀ ਸਾਰੀ ਫੰਡਿੰਗ ਵੈਬਸਾਈਟ ਤੇ ਪਾਤੀ ਸੀ ਤੇ ਸਾਡੀ ਫੰਡਿੰਗ ਦੇਖਦੇ ਸਾਰ ਇਹਨਾਂ ਨੇ ਟ੍ਰੇਡਾਂ ਮਰਵਾਉਣੀਆਂ ਸ਼ੁਰੂ ਕਰਤੀਆਂ ਸੀ ਜਿਹੜੇ ਲੋਕਾਂ ਨੇ ਸਾਨੂੰ ਫੰਡ ਦਿੱਤੇ ਸੀ ਪਹਿਲੀ ਗੱਲ ਰਹੀ ਪੰਜਾਬ ਦੇ ਮੁੱਦਿਆਂ ਦੀ ਗੱਲ ਜੇ ਅਸੀਂ ਪੰਜਾਬ ਦੇ ਮੁੱਦੇ ਚੱਕਦੇ ਹਾਂ ਤਾਂ ਅਸੀਂ ਮਾੜੇ ਹੁੰਦੇ ਹਾਂ ਜੇ ਅਸੀਂ ਕਹਿੰਦੇ ਹਾਂ ਕਿ ਭਾਈ ਕੀ ਵੈਸਟਡ ਇੰਟਰਸਟ ਹੈ ਤਾਂ ਅਸੀਂ ਮਾੜੇ ਹੁੰਦੇ ਹਾਂ ਜੇ ਅਸੀਂ ਸਿੱਧੂ ਸਾਹਿਬ ਨੂੰ ਕਹਿੰਦੇ ਹਾਂ ਕਿ ਤੁਸੀਂ ਵੀ ਉਹੀ ਗੱਲ ਕਰ ਰਹੇ ਸੀ ਜੋ ਅਸੀਂ ਕਰ ਰਹੇ ਸੀ ਭਗਵੰਤ ਮਾਨ ਸਾਹਿਬ ਦਾ ਕਹਿਣ ਦਾ ਮਕਸਦ ਸਿਰਫ ਇੰਨਾ ਸੀ ਕਿ ਸਿੱਧੂ ਸਾਹਿਬ ਜੇ ਤੁਸੀਂ ਇਹ ਮੁੱਦਾ ਚੱਕ ਰਹੇ ਹੋ ਜੇ ਤੁਸੀਂ ਕਹਿ ਰਹੇ ਹੋ ਕਿ ਪੰਜਾਬ 'ਚ ਮਾਫੀਏ ਨੇ ਜੇ ਤੁਸੀਂ ਕਹਿ ਰਹੇ ਹੋ ਕਿ ਪੰਜਾਬ 70-30 ਦਾ ਅੰਕੜਾ ਚੱਲ ਰਿਹਾ ਅਸੀਂ ਵੀ ਉਹੀ ਗੱਲ ਕਹਿ ਰਹੇ ਇੱਕ ਟਵੀਟ ਤਾਂ ਕਰੋ ਕਹੋ ਤਾਂ ਸਹੀ ਘੱਟੋ ਘੱਟ ਪਤਾ ਤਾਂ ਲੱਗੇ ਕੌਣ ਕਿੰਨੇ ਪਾਣੀ 'ਚ ਲੈਟ ਅਸ ਨੋ ਵੇਅਰ ਯੂ ਸਟੈਂਡ ਸਾਨੂੰ ਕਲੀਅਰ ਤਾਂ ਹੋਵੇ ਘੱਟੋ ਘੱਟ ਤੇ ਜੇ ਅਸੀਂ ਇਲਜ਼ਾਮ ਲਾ ਰਹੇ ਹਾਂ ਅਸੀਂ ਇਹ ਕਹਿ ਰਹੇ ਹਾਂ ਕਿ ਇੰਨੇ ਟੱਚੀ ਹੋਣ ਦੀ ਲੋੜ ਕੀ ਹੈ ਤੁਸੀਂ ਇਨਵੈਸਟੀਗੇਸ਼ਨ ਕਰਾ ਲਓ ਐਡੀ ਕਿਹਦੀ ਗੱਲ ਹੈ ਉਹ ਤੁਸੀਂ ਕਰਾਉਣੀ ਨਹੀਂ ਤੁਸੀਂ ਬੋਲਮੋਲ ਗੱਲਾਂ ਕਰੀ ਜਾਣੀਆਂ ਉਹਦਾ ਕੋਈ ਫਾਇਦਾ ਨਹੀਂ ਕੀਤੀ ਜੀ ਹਾਂ ਹਰਦੀਪ ਕਿੰਗਰਾ ਬੋਲੋ ਗੋਲਮੋਲ ਗੱਲਾਂ ਕਰਦੇ ਹੋ ਤੁਸੀਂ ਸਾਰੇ ਲੋਕ ਕੇਪੀ ਸਭ ਤੋਂ ਪਹਿਲਾਂ ਤਾਂ ਮੈਂ ਆਪਦੇ ਮਿੱਤਰ ਅਬਾਬ ਗਰੇਵਾਲ ਨੂੰ ਇੱਕ ਗੱਲ ਦੱਸਾਂ ਕਿ ਮੈਨੂੰ ਜਿਹੜਾ ਕਮੇਡੀਅਨ ਦੇ ਮਤਲਬ ਦੱਸੇ ਗਏ ਸੀ ਕਿ ਮਸਖਰਾ ਹੀ ਹੁੰਦਾ ਪਤਾ ਨਹੀਂ ਮੈਂ ਹੋ ਸਕਦਾ ਮੈਂ ਗਲਤ ਹੋਵਾਂ ਜੇ ਕਮੇਡੀਅਨ ਦੇ ਮਤਲਬ ਮਸਖਰੇ ਤੋਂ ਬਿਨਾਂ ਕੋਈ ਹੋਰ ਹੁੰਦੇ ਹੈ ਤਾਂ ਬਈ ਮੈਂ ਮਾਫੀ ਮੰਗਦਾ ਦੂਜੀ ਗੱਲ ਹੈ ਕਿ ਭਗਵੰਤ ਮਾਨ ਕਮੇਡੀਅਨ ਪਾਰ ਐਕਸਲੈਂਸ ਹੈ ਉਹਦੇ ਨਾਲ ਦਾ ਕਮੇਡੀਅਨ ਦੁਨੀਆ 'ਚ ਨਹੀਂ ਹੈਗਾ ਮੈਂ ਪੋਲੀਟੀਕਲ ਲੀਡਰ ਦੀ ਗੱਲ ਨਹੀਂ ਕਰਦਾ ਹੀ ਇਜ਼ ਅ ਕਮੇਡੀਅਨ ਪਾਰ ਕਿੰਗਰਾ ਸਾਹਿਬ ਇੱਕ ਮਿੰਟ ਸਰ ਸਿਆਸਤਦਾਨ ਜਿਹੜਾ ਅੱਜ ਸਿਆਸਤ ਕਰਦਾ ਪਿਆ ਉਸਦੇ ਪਿਛੋਕੜ ਵਿੱਚ ਉਹ ਕਮੇਡੀਅਨ ਰਿਹਾ ਉਹ ਕ੍ਰਿਕਟਰ ਰਿਹਾ ਉਹ ਹਾਕੀ ਦਾ ਪਲੇਅਰ ਰਿਹਾ ਉਹ ਫੌਜ ਦੇ ਵਿੱਚ ਰਿਹਾ ਸਰ ਇਹ ਮੁੱਦੇ ਕਿਤੇ ਇਨਵੋਲਵ ਹੁੰਦੇ ਆ ਸਰ ਆਪਾਂ ਸਰ ਮੁੱਦਿਆਂ ਦੀ ਗੱਲ ਕਰੀਏ ਨਾ ਸਰ ਆਪਾਂ ਕਮੇਡੀਅਨ ਕਹਿ ਕੇ ਸਰ ਆਪਾਂ ਉੱਥੇ ਖੜੇ ਹਾਂ ਸਰ ਨਹੀਂ ਨਹੀਂ ਆਪਾਂ ਬਿਲਕੁਲ ਨਹੀਂ ਇਨਵੋਲਵ ਹੁੰਦੇ ਮੈਂ ਤਾਂ ਬਾਬ ਗਰੇਵਾਲ ਸਾਹਿਬ ਤੋਂ ਮਾਫੀ ਇਸ ਗੱਲ ਦੀ ਮੰਗਦਾ ਕਿ ਮੈਂ ਇੱਕ ਕਮੇਡੀਅਨ ਨੂੰ ਕਮੇਡੀਅਨ ਆਖਿਆ ਅੱਜ ਵੀ ਉਹਨਾਂ ਦਾ ਪ੍ਰੋਫੈਸ਼ਨ ਹੈ ਕੱਲ ਹੀ ਇਜ਼ ਅ ਕਮੇਡੀਅਨ ਪਾਰ ਐਕਸਲੈਂਸ ਉਹ ਭਾਰਤ ਦੇ ਬਹੁਤ ਹੀ ਪੰਜਾਬੀ ਦੇ ਇੱਕ ਉੱਘੇ ਕਮੇਡੀਅਨ ਨੇ ਔਰ ਮੈਂ ਦਾਤ ਦਿੰਦਾ ਉਹਨਾਂ ਦੀ ਕਮੇਡੀ ਦੀ ਮੈਂ ਤਾਂ ਹੱਸ ਹੱਸ ਕੇ ਢਿੱਡ 'ਚ ਪੀੜਾ ਪੈ ਜਾਂਦੀ ਹੈ ਮੇਰੀਆਂ ਉਹਨਾਂ ਦੀਆਂ ਗੱਲਾਂ ਚਲੋ ਹੁਣ ਇਹਨਾਂ ਨੇ ਕਮੇਡੀ ਕੀਤੀ ਹੈ ਭਗਵੰਤ ਮਾਨ ਨੇ ਕਮੇਡੀ ਕੀਤੀ ਹੈ ਸਰ ਹੁਣ ਇਹ ਦੱਸ ਦਿਓ ਨਾ ਕਿੰਗਰਾ ਸਾਹਿਬ ਆਪਾਂ ਮੁੱਦੇ ਜਾਈਏ ਸਰ ਮੈਂ ਤਾਂ ਉਹਨਾਂ ਨੂੰ ਐਡਰੈਸ ਕੀਤਾ ਉਹਨਾਂ ਨੇ ਇਹ ਕਮੇਡੀ ਨਹੀਂ ਕੀਤੀ ਗੀ ਪਰ ਮੈਂ ਤਾਂ ਉਹਨਾਂ ਨੂੰ ਐਡਰੈਸ ਕੀਤਾ ਹੈ ਕਿ ਇਸ ਕਰਕੇ ਮੈਨੂੰ ਨਹੀਂ ਪਤਾ ਕਿ ਕਮੇਡੀਅਨ ਨੂੰ ਮਸਖਰਾ ਕਹਿੰਦੇ ਨੇ ਚਲੋ ਠੀਕ ਹੈ ਸਰ ਵਾਪਸ ਆਉਂਗਾ ਕਿੰਗਰਾ ਸਾਹਿਬ ਵਾਪਸ ਆਉਂਗਾ ਸਰ ਇੱਕ ਮਿੰਟ ਸਰ ਅਹਿਬਾਬ ਜੀ ਸਰ ਤਕਲੀਫ ਕੀ ਹੋਈ ਸਰ ਕਮੇਡੀਅਨ ਕਹਿੰਦਾ ਭਗਵੰਤ ਮਾਨ ਕਮੇਡੀਅਨ ਨਹੀਂ ਹੈਗੇ ਸਰ ਮੈਨੂੰ ਬਿਲਕੁਲ ਕੋਈ ਤਕਲੀਫ ਨਹੀਂ ਮੈਂ ਕਹਿਣਾ ਜੋ ਬੰਦਾ ਕੰਮ ਕਰਦਾ ਠੀਕ ਹੈ ਪਰ ਜਦੋਂ ਕੋਈ ਹੋਰ ਜਵਾਬ ਨਾ ਹੋਵੇ ਕਿੰਗਰਾ ਸਾਹਿਬ ਨੇ ਇੱਕ ਲਾਈਨ 'ਚ 12 ਵਾਰੀ ਕਮੇਡੀਅਨ ਕਹਿਤਾ ਪਰ ਜਵਾਬ ਇਹ ਨਹੀਂ ਦਿੱਤਾ ਕਿ ਤੁਸੀਂ ਕਿਉਂ ਨਹੀਂ ਬਿਜਲੀ ਕੰਪਨੀਆਂ ਨੂੰ ਕਹਿ ਰਹੇ ਕਿ ਕੰਪਲਾਈ ਕਰੋ ਤੁਸੀਂ ਕਿਉਂ ਨਹੀਂ ਬਿਜਲੀ ਦਾ ਰੇਟ ਥੱਲੇ ਕਰ ਰਹੇ ਤੁਸੀਂ ਕਿਉਂ ਪ੍ਰਦੂਸ਼ਣ ਹੋਣ ਦਿੰਦੇ ਹੋ ਤੁਸੀਂ ਕਿਉਂ ਅਲਾਓ ਕਰਦੇ ਹੋ ਕਿ ਆਲੇ ਦੁਆਲੇ ਪਿੰਡਾਂ 'ਚ ਕੈਂਸਰ ਵਿਲੇਜਸ ਬਣ ਗਈਆਂ ਨੇ ਇਸ ਗੱਲ ਦਾ ਜਵਾਬ ਸਰ ਤੁਸੀਂ ਥਰਮਾ ਪਲਾਂਟਾਂ ਦੇ ਖਿਲਾਫ ਪਟੀਸ਼ਨ ਪਾਈ ਕਿੰਨੇ ਪ੍ਰਦੂਸ਼ਣ ਹੁੰਦਾ ਤੁਹਾਡਾ ਮੁੱਦਾ ਜਾਇਜ਼ ਹੈ ਸਰ ਇੱਕ ਮਿੰਟ ਅਹਿਬਾਬ ਜੀ ਸਰ ਸੁਣੋ ਸਰ ਪੰਜਾਬ ਲੀਡਰਸ਼ਿਪ ਨੇ ਇਹ ਪਟੀਸ਼ਨ ਪਾਈ ਜਾਂ ਦਿੱਲੀ ਲੀਡਰਸ਼ਿਪ ਨੇ ਪਾਈ ਸਰ ਮੈਂ ਉਹਦਾ ਵੀ ਦੱਸ ਦਿੰਦਾ ਦਿੱਲੀ ਨੇ ਪਾਈ ਦਿੱਲੀ ਨੇ ਕਿਉਂ ਪਾਈ ਕਿਉਂਕਿ ਐਨਜੀਟੀ ਦਿੱਲੀ ਨੂੰ ਬਾਰ-ਬਾਰ ਕਹਿੰਦਾ ਹੈ ਕਿ ਭਾਈ ਤੁਸੀਂ ਕੀ ਕੀਤਾ ਪਹਿਲੀ ਗੱਲ ਦੂਜੀ ਗੱਲ ਜੇ ਗੰਦੀ ਹਵਾ ਆਉਂਦੀ ਹੈ ਤਾਂ ਜੇ ਪੰਜਾਬ 'ਚ ਹੋ ਕੇ ਦਿੱਲੀ 'ਤੇ ਜਾਂਦੀ ਤਾਂ ਪੰਜਾਬ ਦੇ ਬੱਚਿਆਂ ਨੂੰ ਨੁਕਸਾਨ ਨਹੀਂ ਹੁੰਦਾ ਜੇ ਫਲਾਈ ਹੈ ਆਲੇ ਦੁਆਲੇ ਪਿੰਡਾਂ 'ਚ ਫੈਲਦੀ ਹੈ ਅਸੀਂ ਕਹਿ ਕੀ ਰਹੇ ਹਾਂ ਕਿ 2015 'ਚ ਜਦੋਂ
एनडीए की गवर्नमेंट सी जो अकाली दल हिस्सा सी एनडीए का जो उन्होंने रूल्स बनाए थे पावर प्लांटा लई असी कह रहे हो ओ रूल लागू कर दियो और रूल तुसी लागू नहीं करने रूल लागू ना करने दे बजाय तुसी ये कहने कि तुसी पिटीशन क्यों पाई अपने बच्चे नहीं गंदे पानी ना मारे अपने अबाब जी ओ पिटीशन अबाब जी ओ पिटीशन स्टैंड कर दिया सर पाई है पिटीशन ओ पिटीशन सर ओ पिटीशन सुप्रीम कोर्ट ने कहा कि तुसी विथड्रॉ करके उस पिटीशन नु लार्जर पिटीशन का हिस्सा बना लो सुप्रीम कोर्ट ने तुसी उस पिटीशन ते स्टैंड कर दियो तुसी उस पिटीशन ते स्टैंड कर दियो सर बिल्कुल कर दी इस की गलत है इस की गलत है ऐसे की कह रहे की गलत कह रहे ठीक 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 है ठीक है हां मिस्टर क्लेयर बोलो केपी जी जेडी पिटीशन दी गल हो रही है वो 750 पन्नियां दी पिटीशन है 769 ओदे पन्ने ने ते एक भी पन्ने ते ये जिक्र नहीं हैगा कि पंजाब दी आपो हवा पानी खराब हो रहा है और दूसरी जेडी वड्डी गल है उस पिटीशन दे विच ओ पिटीशन दे विच इन्होंने पावर प्लांटा नु बंद करना मंगया और दूसरा जिहड़े जिन्ने पावर प्लांट है इन्हां नू एनवायरमेंट मिनिस्ट्री वल्लों एक्सटेंशन मिली हुई है अपग्रेडेशन लिए कि तुसी इन्नी देर च अपने आप नू अपग्रेड करना है ऑलरेडी एक्सटेंशन है ये कहंदे ने वी ओ एक्सटेंशन नू क्वैश कर दो ते पावर प्लांटा नू बंद कर दो और स्पेसिफिक पैरा है कि ये पावर प्लांट बंद किए जाण तां जे बाप गरेवाल साहब नू पुछदा कि की पंजाब दी आप उस पिटीशन नाल सहमत है कि पंजाब दे पावर प्लांट मैं जवाब दूं बोलो बोलो बाप जी बोलो बोलो जी जिवें ना क्लियर और जेड़ी दूसरी गल है ये फंडां दी गल करदे ने एक बरनाले दे विच अकाली दल दे विच हुण ही आम आदमी पार्टी तो लीडर आया मैं पोलिटिकली किसे दा ज्यादा पक्ष नहीं पूरदा बट ओहदे कोले 125 बंदियां दी लिस्ट है ओह कहिंदा वी ये 125 बंदियां ने अमेरिका दे एनआरआई है उन्होंने आम आदमी पार्टी नूं फंड दित्ता सी एक भी वेबसाइट ते इहनां दा नां दिखा दो ओह कहिंदा मैं सजा भुगतण नूं तैयार हां चलो हां बोल बोल ठीक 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 एक मिनट क्लियर साहब जवाब दे दो सर एक फंडिंग वाला सवाल खड़ा किया इन्होंने जो बरनाले तो बंदा तुहाडे शामिल होया एक थर्मा प्लांटा वाला सर बोलो ਪਹਿਲੀ ਗੱਲ ਤਾਂ ਨਾ ਇੱਕ ਪਾਕਿਸਤਾਨ ਦੇ ਮੰਤਰੀ ਨੇ ਉਹ ਕਹਿੰਦੇ ਸਾਡੇ ਕੋਲ ਜਿਹੜੇ ਨਿਊਕਲੀਅਰ ਬੰਬ ਨੇ ਨਾ ਅਸੀਂ ਛੋਟੇ ਛੋਟੇ ਬਣਾ ਰੱਖੇ ਹੋਏ ਭੁੱਲ ਜਾਂਦੇ ਕਿ ਜਦੋਂ ਬੰਬ ਫਟਦਾ ਸਾਰੇ ਪਾਸੇ ਬਿਮਾਰੀ ਫੈਲਦੀ ਹੈ ਜਿਹੜੀ ਦਿੱਲੀ ਦੀ ਪੋਲੂਸ਼ਨ ਪਹੁੰਚਦੀ ਹੈ ਉਹ ਪੰਜਾਬ ਹਰਿਆਣੇ 'ਚ ਹੋ ਕੇ ਹੀ ਪਹੁੰਚਦੀ ਹੈ ਉਹ ਇਹ ਨਹੀਂ ਹੈ ਕਿ ਉੱਤੋਂ ਉੱਡ ਕੇ ਦਿੱਲੀ ਅੱਡ ਪਹੁੰਚ ਜਾਂਦੀ ਜੇ ਅਸੀਂ ਕਹਿ ਰਹੇ ਹਾਂ ਪਹਿਲੀ ਗੱਲ ਦੂਜੀ ਗੱਲ ਕੇਪੀ ਦੀ ਗੱਲ ਕੀਤੀ ਇੱਕ ਮਿੰਟ ਜਵਾਬ ਆ ਲੈਣ ਦਿਓ ਬੋਲੋ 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 ਦੂਜੀ ਗੱਲ ਕੀਤੀ ਫੰਡਿੰਗ ਦੀ ਮੈਂ ਕੱਲ ਸਵੇਰੇ ਉੱਠ ਕੇ ਕਹਿ ਰਹਾ ਜੀ ਕਿ ਮੇਰੇ ਕੋਲ 526 ਬੰਦਿਆਂ ਦੀ ਲਿਸਟਾਂ ਦੇ ਨਾਂ ਹੈ ਜਿਨ੍ਹਾਂ ਨੇ ਬਾਦਲ ਸਾਹਿਬ ਨੂੰ ਲਿਸਟ ਦਿੱਤਾ ਜੀ ਹਿਸਾਬ ਦੇ ਦੇਣ ਅਸੀਂ ਇੱਕ ਗੱਲ ਕਹਿ ਰਹੇ ਹਾਂ ਸਾਡੀ ਜਿਹੜੀ ਮੈਂ ਇਲੈਕਸ਼ਨ ਲੜਿਆ ਕੇਪੀ ਜੀ ਸਾਡੀ ਜਿਹੜੀ ਬਾਹਰੋਂ ਫੰਡਿੰਗ ਆਈ ਹੈ ਅਕਾਊਂਟਸ 'ਚ ਆਈ ਹੈ ਹਰ ਕੈਂਡੀਡੇਟ ਦਾ ਇੱਕ ਨੰਬਰ ਹੁੰਦਾ ਸੀ ਅਕਾਊਂਟ ਦੇ ਥਰੂ ਫੰਡਿੰਗ ਆਉਂਦੀ ਸੀ ਮੈਨੂੰ ਫੰਡਿੰਗ ਆਈ ਹੈ ਮੈਂ ਤੁਹਾਨੂੰ ਇਹ ਗੱਲ ਦੱਸੀ ਜਾਂਦਾ ਜਿਹੜੀ ਵੀ ਆਈ ਉਹਦਾ ਹਿਸਾਬ ਦਿੱਤਾ ਹੋਇਆ ਤੇ ਰਹੀ ਗੱਲ ਜਿਹੜੀ ਇਹ ਹੈ ਮੈਂ ਇੱਕ ਗੱਲ ਮੈਨੂੰ ਇੱਕ ਗੱਲ ਹੀ ਸਮਝ ਆਉਂਦੀ ਕਿ ਪਾਵਰ ਕੰਪਨੀਆਂ ਦੇ ਮੁੱਦੇ ਤੇ ਦੋਹੇ ਪਾਰਟੀਆਂ ਇੰਨੀ ਟੱਚੀ ਕਿਉਂ ਹੋ ਜਾਂਦੀਆਂ ਨੇ ਦੋਹਾਂ ਨੂੰ ਇੰਨੀ ਜ਼ਿਆਦਾ ਆਪਸ 'ਚ ਤਕਲੀਫ ਕਿਉਂ ਹੁੰਦੀ ਹੈ ਜੇ ਅਸੀਂ ਕਹਿੰਦੇ ਕਿ ਪਾਵਰ ਕੰਪਨੀ ਨੂੰ ਕੰਪਲਾਈ ਕਰਾ ਲਓ ਐਕਸਟੈਂਸ਼ਨ 6 ਸਾਲ ਦੀ ਐਕਸਟੈਂਸ਼ਨ ਕਿੰਨੀ ਐਕਸਟੈਂਸ਼ਨਾਂ ਦੇ ਜਾਣੀਆਂ ਨੇ ਚਲੋ ਠੀਕ ਹੈ ਇੱਕ ਹੋਰ ਛੋਟਾ ਬ੍ਰੇਕ ਲਵਾਂਗਾ ਬ੍ਰੇਕ ਤੋਂ ਵਾਪਸ ਆਵਾਂਗੇ ਕਿੰਗਰਸ ਵਾਪਸ ਆ ਰਿਹਾ ਪੰਜਾਬ ਲਈ ਕੌਣ ਲੜ ਰਿਹਾ ਸਾਡਾ ਸਵਾਲ ਤਾਂ ਇਹੀ ਹੈ ਇਹ ਨਵਜੋਤ ਸਿੰਘ ਸਿੱਧੂ ਨੇ ਸਵਾਲ ਖੜਾ ਕੀਤਾ ਸੀਗਾ ਕਿ ਪੰਜਾਬ ਮਾਡਲ ਮੈਂ ਦੇ ਰਿਹਾ ਪੰਜਾਬ ਪੱਕੀ ਏਜੰਡੇ ਨੂੰ ਕੋਈ ਅੱਖੋ ਪਰੋਖੇ ਨਹੀਂ ਕਰ ਸਕਦਾਗਾ ਕਿ ਤੁਹਾਨੂੰ ਪਤਾ ਹੈ ਕਿ ਕੌਣ ਪੰਜਾਬ ਲਈ ਲੜਦਾ ਪਿਆ ਹੈਗਾ ਸਾਡਾ ਸਵਾਲ ਹੈ ਸਿੱਧੂ ਸਾਹਿਬ ਕਿ ਟਵਿੱਟਰ 'ਤੇ ਪੰਜਾਬ ਲਈ ਲੜਦੇ ਪਏ ਸਵਾਲ ਇਹ ਵੀ ਹੋਣਾ ਚਾਹੀਦਾ ਵਾਪਸ ਆ ਰਿਹਾ ਰਿਹਾ ਅਸੀਂ ਵੱਡਾ ਸਵਾਲ ਇਹ ਪੁੱਛ ਰਹੇ ਹਾਂ ਕਿ ਸਿਆਸੀ ਲੀਡਰਾਂ ਨੂੰ ਪੰਜਾਬ ਅਤੇ ਪਾਵਰ 'ਚੋਂ ਅਸਲ 'ਚ ਕਿਸ ਦੀ ਟੈਨਸ਼ਨ ਆ ਹਰਦੀਪ ਸਿੰਘ ਕਿੰਗਰਾ ਮੈਂ ਲੱਗਦਾ ਫੰਡਿੰਗ ਵਾਲੇ ਸਵਾਲ 'ਤੇ ਤੁਹਾਨੂੰ ਜ਼ਿਆਦਾ ਬੋਲਣ ਦਾ ਮੌਕਾ ਮਿਲਣਾ ਚਾਹੀਦਾ ਮੈਨੂੰ ਲੱਗਦਾ ਤੁਸੀਂ ਵਾਰ ਵਾਰ ਇਹ ਕਹਿਣਾ ਚਾਹ ਰਹੇ ਜੇ ਸਰ ਤੁਸੀਂ ਪੁਆਇੰਟ 'ਤੇ ਰਹਿਣਾ ਚਾਹੁੰਦੇ ਹੋ ਤੁਹਾਨੂੰ ਆਮ ਆਦਮੀ ਪਾਰਟੀ ਦੀ ਫੰਡਿੰਗ ਬਾਰੇ ਬਹੁਤ ਸਵਾਲ ਪਤਾ ਹੋਣਗੇ ਕਿੰਗਰਾ ਸਾਹਿਬ ਪਰ ਤੁਸੀਂ ਆਪਦਾ ਜਵਾਬ ਸਰ ਹਜੇ ਤੀਕਰ ਨਹੀਂ ਉਸ ਲੈਵਲ 'ਤੇ ਦਿੱਤਾ ਜੋ ਤੁਹਾਨੂੰ ਚਾਹੀਦਾ ਕਿੰਗਰ ਸਾਹਿਬ ਬੋਲੋ ਕੇਪੀ ਮੈਂ ਫਾਈਨਾਂਸ ਕਮੇਟੀ ਦਾ ਚੇਅਰਮੈਨ ਰਿਹਾਗਾ ਤੇ ਅਬਾਬ ਗਰੇਵਾਲ ਸਾਹਿਬ ਨਾਲੋਂ ਮੈਨੂੰ ਬਹੁਤ ਜ਼ਿਆਦਾ ਪਤਾ ਹੈ ਫੰਡਿੰਗ ਬਾਰੇ ਦੂਜੀ ਗੱਲ ਇਹ ਹੈ ਜੀ ਅਬਾਬ ਗਰੇਵਾਲ ਸਾਹਿਬ ਨੂੰ ਇੱਕ ਬੰਦੇ ਨੇ ਵੀ ਫੰਡ ਦਿੱਤੇ ਆ ਜਿਹਦੇ ਕੋਲੇ ਭਾਰਤੀ ਪਾਸਪੋਰਟ ਨਹੀਂ ਹੈਗਾ ਅਮਰੀਕਾ ਦਾ ਜਾਂ ਕੈਨੇਡਾ ਦਾ ਜਾਂ ਇੰਗਲੈਂਡ ਦਾ ਪਾਸਪੋਰਟ ਹੈ ਤੇ ਅਬਾਬ ਗਰੇਵਾਲ ਸਾਹਿਬ ਜਿਹੜੇ ਹੈ ਉਹ ਫੈਮਾ ਦੇ ਵਿੱਚ ਕਵਰ ਹੁੰਦੇ ਆ ਇਸ ਕਰਕੇ ਕੋਈ ਵੀ ਵਿਦੇਸ਼ੀ ਭਾਵੇਂ ਉਹ ਭਾਰਤ ਦਾ ਜੰਮਪਲ ਹੈ ਜਿਹਦੇ ਕੋਲੇ ਨੈਸ਼ਨੈਲਿਟੀ ਸਾਡੇ ਦੇਸ਼ ਦੀ ਹੈ ਨਹੀਂ ਉਹ ਪੋਲੀਟੀਕਲ ਫੰਡਿੰਗ ਨਹੀਂ ਕਰ ਸਕਦਾ ਤੇ ਜੇ ਕੋਈ ਉਹ ਤੋਂ ਫੰਡ ਲੈਂਦਾ ਹੈ ਤਾਂ ਉਹ ਕਾਨੂੰਨ ਦੀ ਉਲੰਘਣਾ ਕਰਦਾ ਹੈ ਇਹ ਹੁਣ ਬਾਕੀ ਆਪਾਂ ਛੱਡੋ 5-4 ਸਾਲ ਹੋ ਗਏ ਇਲੈਕਸ਼ਨਾਂ ਨੂੰ ਆਪਾਂ ਕੀ ਲੈਣਾ ਇਹਨਾਂ ਗੱਲਾਂ ਤੋਂ ਦੂਜੀ ਗੱਲ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਾਂਗਾ ਕਿ ਤੁਸੀਂ ਇਤਿਹਾਸ ਵੇਖਣਾ ਚਾਹੀਦਾ ਜਿਹੜੇ 5 ਭਰਾ ਇਕੱਠੇ ਨਹੀਂ ਰਹੇ ਉਹਨਾਂ ਨਾਲ ਕਲੇਰ ਸਾਹਿਬ ਜਾ ਕੇ ਕਿੱਥੋਂ ਸੋਚ ਲੈਣਗੇ ਵੀ ਮੈਨੂੰ ਨਾਲ ਰੱਖ ਲੈਣਗੇ
ਉਹ ਭਾਈ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਬਣਾਈ ਸੀ, ਪ੍ਰਸ਼ਾਂਤ ਭੂਸ਼ਣ ਹੋਇਆ, ਜੋਗਿੰਦਰ ਯਾਦਵ ਹੋਇਆ, ਕੁਮਾਰ ਵਿਸ਼ਵਾਸ ਹੋਇਆ, ਗਾਂਧੀ ਜੀ ਹੋਏ, ਸਰ ਸਾਡਾ ਆਮ ਆਦਮੀ ਪਾਰਟੀ ਮੁੱਦਾ ਨਹੀਂ ਹੈਗਾ। ਨਹੀਂ ਕਿੰਗਰਾ ਸਾਹਿਬ, ਕਿੰਗਰਾ ਸਾਹਿਬ ਆਪਾਂ ਫਿਰ ਸਰ ਮੁੱਦੇ ਤੋਂ ਹਟ ਜਾਂਦੇ ਹਾਂ। ਸਿੱਧੂ ਵਰਗੇ ਸਰ ਆਮ ਆਦਮੀ ਪਾਰਟੀ ਮੁੱਦਾ ਨਹੀਂ ਹੈਗਾ ਸਰ। ਨਹੀਂ ਨਹੀਂ ਸੁਣ ਤਾਂ ਲਓ, ਇਹ ਨਵਜੋਤ ਸਿੰਘ ਸਿੱਧੂ ਵਰਗੇ ਹਾਥੀ ਨੂੰ ਆਪਦੇ ਘਰੇ ਪਾੜਨਾ ਚਾਹੁੰਦੇ ਆ। ਉਹ ਭਾਈ ਬਾਹਰ ਵੱਡੇ ਕਰੋ ਬਾਹਰ, ਜੇ ਹਾਥੀ ਤੁਹਾਡੇ ਘਰੇ ਵੀ ਆ ਜਾਂਦੇ ਆ, ਐਡਾ ਐਡਾ ਲੀਡਰਾਂ ਦੀ ਨਹੀਂ ਕਰੀ ਦਾ ਹੁੰਦਾ, ਆਸ ਰੱਖੀ ਦੀ ਹੁੰਦੀ। ਚਲੋ ਠੀਕ, ਉਹ ਨਹੀਂ ਆਉਂਦੇ ਤੁਹਾਡੇ ਨਾਲ ਕਿਉਂਕਿ ਤੁਸੀਂ ਨਵਜੋਤ ਸਿੰਘ ਸਿੱਧੂ ਜਦੋਂ ਵੀ ਕੋਈ ਟਵੀਟ ਆਉਂਦਾ ਉਹਨਾਂ ਦਾ, ਨਵਜੋਤ ਸਿੰਘ ਸਿੱਧੂ ਤੇ ਨਾਲ ਦੀ ਨਾਲ ਇੱਕ ਐਕਸ਼ਨ ਖੜਾ ਹੋ ਜਾਂਦਾ ਸਾਰੇ ਅਪੋਜੀਸ਼ਨ ਵੱਲੋਂ, ਈਵਨ ਕਿ ਅੰਦਰੋਂ ਕਾਂਗਰਸ ਵੱਲੋਂ ਵੀ। ਨਵਜੋਤ ਸਿੰਘ ਸਿੱਧੂ ਚੱਲੇ ਆਪ ਵਿੱਚ, ਨਵਜੋਤ ਸਿੰਘ ਸਿੱਧੂ ਨੂੰ ਆਮ ਆਦਮੀ ਪਾਰਟੀ ਵੈਲਕਮ ਕਰਦੀ ਪਈ ਹੈ। ਮਾਲੀ ਸਾਹਿਬ, ਜਿਹੜੀ ਹੁਣ ਭਗਵੰਤ ਮਾਨ ਅਤੇ ਨਵਜੋਤ ਸਿੰਘ ਸਿੱਧੂ ਦੀ ਆਹ ਟਸਰ ਸ਼ੁਰੂ ਹੋਈ ਹੈ, ਇਉਂ ਲੱਗਦਾ ਪਿਆ ਕਿ ਨਵਜੋਤ ਸਿੰਘ ਸਿੱਧੂ ਪ੍ਰੈਸ਼ਰ ਬਿਲਡਿੰਗ ਟੈਕਟਿਕਸ ਅਪਣਾ ਰਹੇ ਹੈ ਕਾਂਗਰਸ ਹਾਈਕਮਾਂਡ ਦੇ ਖਿਲਾਫ, ਅਤੇ ਇਸ ਕਰਕੇ ਉਹਨਾਂ ਨੇ ਆਪ ਅਤੇ ਕਾਂਗਰਸ ਦੋਨਾਂ ਨਾਮ ਲਿਖ ਕੇ ਟਵੀਟ ਕਰਤਾ ਇੱਕ। ਮਾਲੀ ਸਾਹਿਬ, ਲੱਗੇ ਰਹੋ, ਚਰਚਾ ਕਰੀ ਚਲੋ ਬਸ। ਆਪਾਂ ਪਹਿਲਾਂ ਵੀ ਬਹਿਸ ਕਰਦੇ ਰਹੇ ਹਾਂ, ਨਵਜੋਤ ਸਿੰਘ ਸਿੱਧੂ ਆਮ ਆਦਮੀ ਪਾਰਟੀ 'ਚ ਨਾ ਜਾਣ ਦੀ ਸੰਭਾਵਨਾ ਸੀ ਉਹਦੀ, ਨਾ ਉਹ ਜਾਵੇਗਾ। ਨਵਜੋਤ ਸਿੰਘ ਸਿੱਧੂ ਜਿਹੜਾ ਏਜੰਡਾ ਉਭਾਰ ਰਿਹਾ, ਆਮ ਆਦਮੀ ਪਾਰਟੀ ਉਹਨੂੰ ਕਿੱਥੇ ਅਡਾਪਟ ਕਰ ਲਓ ਜੀ? ਤੁਸੀਂ ਗੱਲ ਕਿੰਗਰਾ ਸਾਹਿਬ ਦੀ ਵੀ ਗੱਲ ਵੱਡੀ ਆ ਵੀ ਯਾਰੀ ਲਾਉਣੀ, ਉੱਠਾਂ ਵਾਲਿਆਂ ਨਾਲ ਦਰਵਾਜ਼ੇ ਰੱਖਣੇ ਭੀੜੇ, ਇਹ ਚੱਲਦੀਆਂ ਹੁੰਦੀਆਂ। ਨਵਜੋਤ ਸਿੰਘ ਸਿੱਧੂ ਨੇ ਜਿਹੜਾ ਇਹ ਦਿਨ ਰਾਤ ਕੂਕਦੇ ਨੇ ਦਿੱਲੀ ਮਾਡਲ, ਦਿੱਲੀ ਮਾਡਲ, ਦਿੱਲੀ ਮਾਡਲ, ਉਹਨੂੰ ਚੱਕ ਕੇ ਪਰਾਂ ਭਗਾ ਮਾਰਿਆ ਉਹਨੇ। ਕਿਹੜਾ ਦਿੱਲੀ ਮਾਡਲ? ਇੱਥੇ ਕੋਈ ਦਿੱਲੀ ਮਾਡਲ ਨਹੀਂ ਲਾਗੂ ਹੋ ਸਕਦਾ। ਇੱਥੇ ਬਾਬੇ ਗੁਰੂ ਨਾਨਕ ਦੇ ਫਲਸਫੇ ਦਾ ਮਾਡਲ ਹੋਊ, ਪੰਜਾਬ ਦਾ ਆਪ ਦਾ ਮਾਡਲ ਹੋਊ। ਆਮ ਆਦਮੀ ਪਾਰਟੀ ਜਾਣ ਦੀ ਕੀ ਸੰਭਾਵਨਾ ਉਹਦੀ? ਦੂਜੀ ਗੱਲ, ਬਿਜਲੀ ਸਸਤੀ ਦੇਣ ਦੀ ਕੋਈ ਗੱਲ ਨਹੀਂ ਕਰਦਾ, ਮੁਫ਼ਤ ਦੇਣ ਦੀ ਗੱਲ ਕਰਦੇ ਹੋ। ਪੰਜਾਬ ਦੀ ਬਿਜਲੀ ਤੇ ਪਾਣੀ ਦੀ ਜਿਹੜੀ ਲੁੱਟ ਹੋਈ ਆ, ਉਹਦੇ ਖਿਲਾਫ਼ ਪੰਜਾਬ ਵਿਧਾਨ ਸਭਾ 'ਚ ਕਾਨੂੰਨ ਪਾਸ ਹੋਏ ਹੋਏ ਨੇ ਸਰਬਸੰਮਤੀ ਨਾਲ। ਸਰਬਸੰਮਤੀ ਨਾਲ ਇਹ ਪਾਸ ਹੋਇਆ ਹੋਇਆ ਵੀ ਉਹਨਾਂ ਤੋਂ ਅਗਰਾਹੀ ਕਰੋ, ਅਗਰਾਹੀ ਕਰਨ ਪਾਸੇ ਇਹਨਾਂ 'ਚੋਂ ਕੋਈ ਤੁਰਦਾ ਨਹੀਂ। ਪੰਜਾਬ ਦੀ ਪਣ ਬਿਜਲੀ ਤੇ ਪਾਣੀ ਲੁੱਟਿਆ ਹੋਇਆ, ਪੰਜਾਬ ਦਾ ਇਰੀਗੇਸ਼ਨ ਸਿਸਟਮ ਤਬਾਹ ਹੋ ਗਿਆ, ਇਹ ਪੰਜਾਬ ਦੇ ਮੁੱਦੇ ਬਣਦੇ ਨੇ? ਕਿਹੜੀ ਕੰਪਨੀ ਨੇ ਇਹਨੂੰ ਫੰਡ ਦਿੱਤਾ, ਇਹ ਕੋਈ ਮੁੱਦਾ ਬਣਦਾ? ਜਾਂ ਤਾਂ ਇਹ ਅਸੂਲੀ ਤੌਰ ਤੇ ਕਹਿਣ, ਦੂਜੇ ਜਿਹੜੇ ਇਹ ਤੇ ਗੱਲ ਕਰਨ ਵੀ ਅਸੀਂ ਕਿਸੇ ਉਹ ਕੰਪਨੀ ਤੋਂ ਨਹੀਂ ਫੰਡ ਲਵਾਂਗੇ ਜਿਹੜੀ ਲੋਕਾਂ ਦੇ ਨਜ਼ਰਾਂ 'ਚ ਗਿਰੀ ਹੋਈ ਆ ਜਾਂ ਜਿਹੜੀ ਲੁੱਟਦੀ ਆ। ਪਰ ਉਹਦਾ ਸਬੂਤ ਕੀ ਆ? ਸਾਰੀਆਂ ਪਾਰਟੀਆਂ ਸਾਰਿਆਂ ਤੋਂ ਫੰਡ ਲੈਂਦੀਆਂ ਨੇ, ਲੇਕਿਨ ਅੱਜ ਤੱਕ ਨਹੀਂ ਸਾਬਤ ਹੋਇਆ। ਮਾਲੀ ਸਾਹਿਬ, ਇਸ ਸਵਾਲ ਦੇ ਨਾਲ ਇਹ ਸਵਾਲ ਨਹੀਂ ਖੜਾ ਹੁੰਦਾ ਕਿ ਜਿਹੜੀਆਂ ਪਾਰਟੀਆਂ ਉਹਨਾਂ ਦੇ ਇੰਟਰਸਟ ਜੁੜੇ ਹੋਏ ਇਹਨਾਂ ਇਹਨਾਂ ਕੰਪਨੀਆਂ ਨਾਲ, ਇਸ ਕਰਕੇ ਫੰਡ ਲੈਂਦੀਆਂ? ਇਹ ਸਵਾਲ ਨਹੀਂ ਆਉਣਾ ਚਾਹੀਦਾ ਮਾਲੀ ਸਾਹਿਬ? ਬਿਲਕੁਲ ਜੁੜੇ ਹੋਏ ਆ ਜੀ। ਇਹ ਜਿਹੜੇ ਸਮਝੌਤੇ ਹੋਏ ਆ, ਇਹ ਵੀ ਥੋੜਾ ਹੋਇਆ ਟੋਲ ਪਲਾਜ਼ਾ, ਇਹ ਵੀ ਥੋੜਾ ਲੱਗੇ ਹੋਏ ਆ। ਟੈਂਡਰ ਜਿਹੜੇ ਹੁੰਦੇ ਨੇ, ਇਹ ਵੀ ਥੋੜਾ ਹੁੰਦੇ ਨੇ, ਹਰੇਕ ਥਾਂ ਤੇ ਹਿੱਸਾ ਪੈਂਦਾ। ਤੇ ਪੈਸੇ ਜੇ ਅੱਜ ਮੰਨ ਲਓ ਉਹਨਾਂ ਨੇ ਕਾਂਗਰਸ ਨੂੰ ਦਿੱਤੇ, ਅਕਾਲੀਆਂ ਨੂੰ ਵੀ ਦਿੱਤੇ ਹੋਣਗੇ, ਕਿੰਨੇ ਸਾਲ ਜਿਹਨਾਂ ਨੇ ਲਵਾਇਆ ਕੀਤੇ ਆ। ਐਂ ਤਾਂ ਹੈ ਨੀ ਵੀ ਅਕਾਲੀਆਂ ਵੇਲੇ ਉਹ ਇਮਾਨਦਾਰ ਸੀ, ਇਹ ਪੈਸੇ ਬੜਾ ਧੱਕਦੇ ਸੀ। ਆਮ ਆਦਮੀ ਪਾਰਟੀ ਨੂੰ ਵੀ ਦਿੱਤੇ ਹੋ ਸਕਦੇ ਆ ਜੇ ਇਹਨਾਂ ਦੀ ਲਿਸਟ, ਇਹ ਕਹਿਣ ਵੀ ਅਸੀਂ ਕਿਸੇ ਕੰਪਨੀ ਤੋਂ ਨਹੀਂ ਲਏ। ਮੈਂ ਇੱਕ ਹੋਰ ਸਵਾਲ ਉਠਾਇਆ ਕਿ ਉਹ ਪੰਜਾਬ ਦੇ ਥਰਮਲਾ ਕਰਕੇ ਦਿੱਤੇ ਨੇ, ਉਹਨਾਂ ਦੇ 20 ਥਾਂ ਤੇ ਉਦਯੋਗ ਨੇ, 20 ਥਾਂ ਤੇ ਹੋਰ ਉਹਨਾਂ ਦੇ ਕਾਰਖਾਨੇ ਨੇ, 20 ਥਾਂ ਤੇ ਹੋਰ ਸਰਕਾਰਾਂ ਨੇ। ਜਾਂ ਤਾਂ ਇਹ ਹੋਵੇ ਨਾ ਵੀ ਪੰਜਾਬ ਵਾਲਿਆਂ ਨੇ ਦਿੱਤੇ ਹੋਏ ਨੇ ਜੀ, ਇਹ ਤਾਂ ਤੁਸੀਂ ਗੱਲ ਕਰੋ। ਪੰਜਾਬ ਵਾਲੀਆਂ ਕੰਪਨੀਆਂ 20 ਦਿੰਦੀਆਂ ਨੇ, ਇਹ ਤਾਂ ਆਪਣੇ ਆਪ 'ਚ ਕੋਈ ਗਲਤ ਨਹੀਂ, ਇਹ ਆਪਣੇ ਆਪ ਦੇ ਵਿੱਚ ਗਲਤ ਨੇ, ਪਰ ਇਹਨਾਂ ਦਾ ਇੰਟਰਸਟ ਜੁੜਿਆ ਹੁੰਦਾ। ਜਦੋਂ ਕੰਪਨੀ ਕਿਤੇ ਪ੍ਰੋਜੈਕਟ ਲਾਉਂਦੀ ਆ, ਉਹਦੇ ਨਾਲ ਜੋ ਸ਼ਰਤਾਂ ਤੈਅ ਕੀਤੀਆਂ ਜਾਂਦੀਆਂ ਨੇ, ਰੇਟ ਤੈਅ ਕੀਤੇ ਜਾਂਦੇ ਨੇ, ਉਹਨਾਂ ਦੇ ਵਿੱਚ ਫਾਇਦੇ ਦਿੱਤੇ ਜਾਂਦੇ ਨੇ ਤੇ ਫਾਇਦੇ ਲਏ ਜਾਂਦੇ ਨੇ ਜੀ। ਚਲੋ ਕਲੀਅਰ ਸਾਹਿਬ, ਲੱਗਦਾ ਨਵਜੋਤ ਸਿੰਘ ਸਿੱਧੂ ਆਮ ਆਦਮੀ ਪਾਰਟੀ ਜੁਆਇਨ ਕਰ ਸਕਦੇ ਆ, ਅਕਾਲੀ ਦਲ ਭਿਆਲੀ ਦੀ ਗੱਲ ਕਰਦਾ ਵਾਰ-ਵਾਰ। ਕਲੀਅਰ ਸਾਹਿਬ, ਕੇਪੀ ਜੀ ਗੱਲ ਇਹ ਹੈਗੀ ਹੈ ਕਿ ਨਵਜੋਤ ਸਿੱਧੂ ਕਰਦੇ ਨੇ ਮੌਕਾ ਪ੍ਰਸਤੀ ਦੀ ਰਾਜਨੀਤੀ, ਉਹਨਾਂ ਨੂੰ ਜਿੱਥੇ ਅਹੁਦਾ ਮਿਲੂਗਾ, ਜਿੱਥੇ ਕੁਰਸੀ ਮਿਲੂ, ਉੱਥੇ ਜਾਣਗੇ। ਨਹੀਂ, ਨਵਜੋਤ ਸਿੱਧੂ ਆਪ ਦੱਸਣ ਕਿ ਉਹਨਾਂ ਦੀ ਪੰਜਾਬ ਦੀ ਡਿਵੈਲਪਮੈਂਟ 'ਚ, ਪੰਜਾਬ ਦੀ ਤਰੱਕੀ 'ਚ ਤੇ ਲੋਕਾਂ ਦੀ ਭਲਾਈ ਦੇ ਵਿੱਚ ਕੀ ਦੇਣਾ ਹੈ, ਕਿਉਂਕਿ ਉਹ 4 ਵਾਰ ਤਾਂ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ, ਉਹ ਮੰਤਰੀ ਰਹੇ ਲੋਕਲ ਬਾਡੀਜ਼ ਦੇ, ਔਰ ਜਦੋਂ ਪਾਵਰ ਜਿਹਦੀ ਅੱਜ ਉਹ ਟਵਿੱਟਰ ਵਾਰ ਕਰਦੇ ਰਹਿੰਦੇ ਨੇ ਸਾਰਾ ਦਿਨ ਬੈਠ ਕੇ, ਉਹ ਪਾਵਰ ਦਾ ਮਹਿਕਮਾ ਮਿਲਿਆ ਸੀ, ਉਹਦੇ 'ਚ ਵੜਦੇ ਰਿਫੋਰਮਸ ਕਰਕੇ ਦਿਖਾਉਂਦੇ। ਸੋ ਕੱਲੀਆਂ ਆਪਾਂ ਸ਼ਬਦੀ ਜੰਗਾਂ ਨਾਲ ਤਾਂ ਪੰਜਾਬ ਨੂੰ ਬਦਲ ਨਹੀਂ ਸਕਦੇ ਉਹ। ਸੋ ਕਿਤੇ ਨਾ ਕਿਤੇ ਨਵਜੋਤ ਸਿੱਧੂ ਤੇ ਹਮੇਸ਼ਾ ਇਹ ਸਵਾਲ ਹੈ ਕਿ ਜਦੋਂ ਆਪ ਪਾਵਰ ਦੇ ਵਿੱਚ ਰਹੇ, ਕੇਂਦਰ ਦੇ ਵਿੱਚ ਵੀ ਰਹੇ, ਪੰਜਾਬ ਦੇ ਵਿੱਚ ਵੀ ਰਹੇ, ਉਦੋਂ ਪੰਜਾਬ ਨੂੰ ਕੀ ਦਿੱਤਾ? ਉਹਨਾਂ ਦੀ ਵਾਈਫ ਹੈਲਥ ਡਿਪਾਰਟਮੈਂਟ ਦੇ ਵਿੱਚ ਰਹੀ, CPS ਰਹੇ, ਕੈਬਨਿਟ ਰੈਂਕ ਸੀ, ਕੀ ਕਿਹੜਾ ਉਹਨਾਂ ਨੇ ਅੰਮ੍ਰਿਤਸਰ ਲਈ ਸੁਧਾਰ ਕਰਤਾ? ਉਲਟਾ ਜਿਹੜੇ ਜੋੜੇ ਫਾਟਕਾਂ ਤੇ ਬੱਚਿਆਂ ਨੂੰ ਵਾਅਦਾ ਕੀਤਾ ਸੀ ਉਹ ਨਹੀਂ ਪੂਰਾ ਕਰ ਸਕੇ,
ਤਰਨਤਾਰਨ ਸ਼ਰਾਬ ਦੇ ਨਾਲ ਇੰਨੇ ਬੰਦੇ ਮਰੇ ਨਹੀਂ ਬੋਲ ਸਕੇ ਇੱਕ ਟਵੀਟ ਦਿਖਾ ਦਿਓ ਤਰਨਤਾਰਨ ਸ਼ਰਾਬ ਇੱਕ ਮਿੰਟ ਕਲੀਅਰ ਸਾਹਿਬ ਕਲੀਅਰ ਸਾਹਿਬ ਕਲੀਅਰ ਸਾਹਿਬ ਕਲੀਅਰ ਸਾਹਿਬ ਉਹ ਵੀ ਸੂਟੇਬਿਲਟੀ ਦੀ ਰਾਜਨੀਤੀ ਕਰਦੇ ਨੇ ਕਲੀਅਰ ਸਾਹਿਬ ਨੂੰ ਅਰਵਿੰਦ ਕੇਜਰੀਵਾਲ ਉਹਨਾਂ ਨੂੰ ਕਹਦੇ ਮੈਂ ਤੈਨੂੰ ਮੁੱਖ ਮੰਤਰੀ ਬਣਾਉਣਾ ਉਹ ਇੱਕ ਮਿੰਟ ਚ ਆਪਣਾ ਬੋਰੀਆ ਬਿਸਤਰਾ ਚੱਕਣਗੇ ਉੱਧਰ ਚਲੇ ਜਾਣਗੇ ਕਲੀਅਰ ਸਾਹਿਬ ਕਲੀਅਰ ਸਾਹਿਬ ਕਲੀਅਰ ਸਾਹਿਬ ਸਰ ਸਵਾਲ ਤਾਂ ਸੁਣ ਲਓ ਨਾ ਸਵਾਲ ਤਾਂ ਸੁਣ ਲਓ ਆਪਾਂ ਇਲਜ਼ਾਮ ਬਹੁਤ ਲਾਦੇ ਕਲੀਅਰ ਸਾਹਿਬ ਸਵਾਲ ਤਾਂ ਸੁਣ ਲਓ ਜੇ ਸੀਪੀਐਸ ਤੁਹਾਡੀ ਸਰਕਾਰ ਵੇਲੇ ਰਹੇ ਤੁਸੀਂ ਕੀ ਐਕਸ਼ਨ ਲੈ ਲਿਆ ਤੁਸੀਂ ਕੀ ਕੁਝ ਨਹੀਂ ਕੀਤਾ ਨਵਜੋਤ ਕੌਰ ਸਿੱਧੂ ਨੇ ਵੀ ਕੁਝ ਨਹੀਂ ਕੀਤਾ ਕੋਲੀਸ਼ਨ ਸੀ ਬੀਜੇਪੀ ਦੇ ਨੁਮਾਇੰਦੇ ਸੀ ਬੀਜੇਪੀ ਨੇ ਉਹਦੇ ਤੇ ਐਕਸ਼ਨ ਲੈਣਾ ਸੀ ਅਸੀਂ ਤਾਂ ਜੋ ਬੀਜੇਪੀ ਲਿਸਟ ਦਿੰਦੀ ਸੀ ਉਹ ਜਿਹਨੂੰ ਸੀਪੀਐਸ ਬਣਾਉਣਾ ਸੀ ਬਣਾ ਦੇਣਾ ਕੋਲੀਸ਼ਨ ਦੇ ਤਰ ਸਰਕਾਰ ਤੁਸੀਂ ਚਲਾ ਰਹੇ ਸੀ ਸਰਕਾਰ ਸਰ ਸਰਕਾਰ ਕੌਣ ਚਲਾ ਰਿਹਾ ਸੀ ਸਰ ਸਰਕਾਰ ਕੌਣ ਚਲਾ ਰਿਹਾ ਸੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦ ਚਲਾ ਰਹੇ ਸੀ ਜਾਂ ਬੀਜੇਪੀ ਚਲਾ ਰਹੀ ਸੀ ਸਰ ਕੋਲੀਸ਼ਨ ਸਰਕਾਰ ਦੇ ਵਿੱਚ ਪਾਰਟੀ ਦਾ ਅਹੁਦਾ ਉਹੀ ਪਾਰਟੀ ਤੈਅ ਕਰੂਗੀ ਜਿਹਦਾ ਉਹ ਨੁਮਾਇੰਦਾ ਹੈ ਉਹਦਾ ਸੀਐਮ ਠੀਕ ਹੈ ਸੀਐਮ ਇੱਕ ਹੈਡ ਐਡਮਿਨਿਸਟ੍ਰੇਟਿਵ ਹੈਡ ਜ਼ਰੂਰ ਹੁੰਦਾ ਪਰ ਕੋਲੀਸ਼ਨ ਦੇ ਧਰਮ ਦੇ ਵਿੱਚ ਉਹ ਬੰਦੇ ਦਾ ਰੋਲ ਉਹਦੀ ਪਾਰਟੀ ਤੈਅ ਕਰਦੀ ਹੈ ਚਲੋ ਇਹ ਸਾਰੇ ਬਾਅਦ ਚ ਇਲਜ਼ਾਮ ਲਾਉਣੇ ਬੜੇ ਸੌਖੇ ਹੁੰਦੇ ਕਲੀਅਰ ਸਾਹਿਬ ਸਰਕਾਰ ਇਹ ਸਰਕਾਰ ਦੀ ਨਾਕਾਮੀ ਗਿਣੀ ਜਾਊਗੀ ਸਰ ਅਸੀਂ ਅਸੀਂ ਇਹ ਨਹੀਂ ਜਾਣਦੇ ਸਰ ਬੀਜੇਪੀ ਬੀਜੇਪੀ ਦਾ ਬੰਦਾ ਜਾਂ ਅਕਾਲੀ ਦਲ ਦਾ ਸੀ ਸਰਕਾਰ ਦੀ ਨਾਕਾਮੀ ਹੈ ਸਰ ਇਹ ਆਪਣੀ ਤਾਂ ਦੱਸਣ ਦਾ ਬਤੌਰ ਐਮਐਲਏ ਹਸਬੰਡ ਵਾਈਫ ਐਮਪੀ ਹਸਬੰਡ ਵਾਈਫ ਕੋਈ ਦੱਸਣ ਦਾ ਸਹੀ ਵੀ ਕੀਤਾ ਕਿ ਉਹਨਾਂ ਨੇ ਪੰਜਾਬ ਲਈ ਕੋਈ ਵੱਡਾ ਪ੍ਰੋਜੈਕਟ ਅੰਮ੍ਰਿਤਸਰ ਲਈ ਲਿਆਂਦਾ ਹੋਵੇ ਠੀਕ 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 ਕੁਝ ਦੱਸਣ ਨੂੰ ਤਾਂ ਹੋਣਾ ਚਾਹੀਦਾ ਇਹ ਬਾਬ ਜੀ ਨਵਜੋਤ ਕੌਰ ਸਿੱਧੂ ਨੇ ਕੁਝ ਨਹੀਂ ਕੀਤਾ ਨਵਜੋਤ ਕੌਰ ਸਿੱਧੂ ਨੇ ਕੁਝ ਨਹੀਂ ਕੀਤਾ ਤੁਸੀਂ ਸਰ ਐਵੇਂ ਕਹੀ ਜਾਂਦੇ ਆ ਵੀ ਵੈਲਕਮ ਹੈ ਬਹੁਤ ਵਧੀਆ ਮੁੱਦ ਚੱਕਦੇ ਆ ਉਹਨਾਂ ਦੇ ਕੁਝ ਕੀਤਾ ਨਹੀਂ ਗੱਲ ਮੈਨੂੰ ਕੇਪੀ ਜੀ ਗੱਲ ਦੱਸੋ ਸਾਡੇ ਚੋਂ ਕਿਸੇ ਨੇ ਕੁਝ ਕਿਹਾ ਵੈਲਕਮ ਹੈ ਨਹੀਂ ਅਸੀਂ ਤਾਂ ਇੱਕ ਗੱਲ ਕਹਿ ਰਹੇ ਹਾਂ ਕਿ ਜਿਹੜਾ ਮੁੱਦਾ ਅਸੀਂ ਚੱਕ ਰਹੇ ਹਾਂ ਸਿੱਧੂ ਸਾਹਿਬ ਤੁਸੀਂ ਵੀ ਕਹਿੰਦੇ ਹੋ ਤੁਸੀਂ ਪੰਜਾਬ ਦੀ ਗੱਲ ਕਰਦੇ ਹੋ ਤੁਸੀਂ ਕਾਂਗਰਸ ਦੇ ਵਿੱਚ ਜੋ ਭ੍ਰਿਸ਼ਟਾਚਾਰ ਚੱਲ ਰਿਹਾ ਸੀ ਉਹਨੂੰ ਐਕਸਪੋਜ਼ ਕਰਨ ਦੀ ਮੁਹਿੰਮ ਛੇੜੀ ਹੋਈ ਹੈ ਅਸੀਂ ਕਹਿ ਰਹੇ ਹਾਂ ਤੁਸੀਂ ਵੀ ਉਹ ਮੁੱਦਾ ਚੱਕੋ ਤੁਸੀਂ ਵੀ ਪੰਜਾਬ ਦੀ ਗੱਲ ਕਰੋ ਬਾਬ ਜੀ ਆਪਾਂ ਆਪਾਂ ਕਲੀਅਰ ਕਰ ਲਈਏ ਬਾਬ ਜੀ ਆਪਾਂ ਕਲੀਅਰ ਕਰ ਲਈਏ ਨਵਜੋਤ ਸਿੰਘ ਸਿੱਧੂ ਲਈ ਆਮ ਆਦਮੀ ਪਾਰਟੀ ਦੇ ਦਰਵਾਜ਼ੇ ਬੰਦ ਹੈ ਦੇਖੋ ਕੇਪੀ ਜੀ ਮੈਂ ਤੁਹਾਨੂੰ ਇੱਕ ਗੱਲ ਦੱਸੂਗਾ ਮੈਂ ਇਸ ਮੁੱਦੇ ਦੀ ਗੱਲ ਕਰ ਰਹੇ ਹਾਂ ਕਿ ਅਸੀਂ ਗੱਲ ਕਰ ਰਹੇ ਹਾਂ ਕਿ ਜੋ ਭਗਵੰਤ ਮਾਨ ਸਾਹਿਬ ਨੇ ਕਿਹਾ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਸਿੱਧੂ ਸਾਹਿਬ ਜੇ ਰੌਲਾ ਹੀ ਪਾਉਣਾ ਅਸੀਂ ਵੀ ਰੌਲਾ ਪਾ ਰਹੇ ਸਰ ਇੱਕ ਮਿੰਟ ਇੱਕ ਮਿੰਟ ਸਰ ਇਹ ਬਾਬ ਜੀ ਸਰ ਤੁਸੀਂ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਵੀ ਸਵਾਲ ਕਰ ਸਕਦੇ ਸੀਗੇ ਮਨਪ੍ਰੀਤ ਬਾਲ ਦੇ ਖਿਲਾਫ ਬੋਲਦੇ ਪਏ ਆ ਹੋਰਾਂ ਨੂੰ ਵੀ ਸਵਾਲ ਕਰ ਸਕਦੇ ਸੀਗੇ ਰਮਨੀਤ ਬਿੱਟੂ ਨੂੰ ਵੀ ਸਵਾਲ ਕਰ ਸਕਦੇ ਸੀ ਤੁਸੀਂ ਨਵਜੋਤ ਸਿੰਘ ਸਿੱਧੂ ਹੀ ਕਿਉਂ ਚੁਣੇ ਸਰ ਸਵਾਲ ਤਾਂ ਇਹ ਬਾਬ ਜੀ ਨਵਜੋਤ ਸਿੰਘ ਸਿੱਧੂ ਨੂੰ ਤਾਂ ਕਹਿ ਰਹੇ ਕਿਉਂਕਿ ਉਹ ਥਰੋਲੀ ਐਕਸਪੋਜ਼ ਕਰ ਰਹੇ ਕਾਂਗਰਸ ਨੂੰ ਜਦੋਂ ਕਹਿੰਦੇ ਆ 70-30 ਜਿਹੜੀ ਅਸੀਂ 70-30 ਕਹਿੰਦੇ ਸੀ ਉਹ ਵੀ ਉਹੀ ਕਹਿ ਰਹੇ ਨੇ ਜਦੋਂ ਕਹਿੰਦੇ ਕਿ ਮਾਫੀਆ ਰਾਜ ਹੈ ਅਸੀਂ ਵੀ ਉਹੀ ਕਹਿੰਦੇ ਸੀਗੇ ਅਸੀਂ ਕਹਿ ਰਹੇ ਕਿ ਜੇ ਬਾਤ ਤੁਸੀਂ ਆਉਣਾ ਆਓ ਨਹੀਂ ਆਉਣਾ ਨਾ ਆਓ ਪਰ ਜੇ ਬਾਤ ਚੱਕਣੀ ਸਾਡੇ ਨਾਲ ਰਲਾ ਕੇ ਚੱਕ ਲਓ ਠੀਕ ਮਾਲੀ ਸਾਹਿਬ ਇਹ ਗਰਾਊਂਡ ਹੈਗਾ ਸਰ ਇਹਨਾਂ ਜਿਹੜੇ ਇਹ ਜਿਹੜੀ ਸਿਆਸੀ ਇਲਜ਼ਾਮ ਤਰਾਸ਼ੀ ਹੋ ਰਹੀ ਹੈ ਤਾਂ ਕੋਈ ਗਰਾਊਂਡ ਦਿਖਦਾ ਪਿਆ ਤੁਹਾਨੂੰ ਜਾਂ ਸਿਰਫ ਇੱਕ ਬਹਿਸ ਦਾ ਮੁੱਦਾ ਬਣਾਤਾ ਵੀ ਚਲੋ ਸਿੱਧੂ ਤੇ ਭਗਵੰਤ ਮਾਨ ਦਾ ਇਸ਼ੂ ਬਣਾ ਲਈਏ ਬਾਕੀ ਚੀਜ਼ਾਂ ਸਾਰ ਪਾਸੇ ਕਰ ਦਈਏ ਦੇਖੋ ਕੇਂਦਰ ਸਰਕਾਰ ਦੀ ਇੱਕ ਨੀਤੀ ਆ ਜਿਹਨੂੰ ਇਹ ਸਾਰੀਆਂ ਪਾਰਟੀਆਂ ਇੱਥੇ ਲਾਗੂ ਕਰਦੀਆਂ ਟੂ ਕ੍ਰੀਏਟ ਮੋਰ ਐਂਡ ਮੋਰ ਕਨਫਿਊਜ਼ਨ ਲੜਾਈ ਅਸਲ ਮੁੱਦੇ ਤੋਂ ਭਟਕਾਓ ਉਹ ਗੈਰ ਜ਼ਰੂਰੀ ਮੁੱਦੇ ਉਠਾਓ ਤਾਂ ਕਿ ਅਸਲ ਮੁੱਦੇ ਤੁਹਾਡੇ ਸਾਹਮਣੇ ਨਾ ਆਉਣ ਕਲੇਰ ਸਾਹਿਬ ਨੇ ਮੈਂ 20 ਵਾਰ ਇੰਟਰਵਿਊ 'ਚ ਸੁਣਿਆ ਨਵਜੋਤ ਸਿੰਘ ਸਿੱਧੂ ਨੇ ਕੀ ਕੀਤਾ ਉਹ ਕਰਕੇ ਦਿਖਾਓ ਤੁਸੀਂ ਉਹਦੇ ਮੁਕਾਬਲੇ ਇੱਕ ਆਪਣੇ ਐਮ ਪੀ ਦੀ ਕਾਰਗੁਜ਼ਾਰੀ ਦਾ ਚਾਰਟ ਲਿਆਓ ਵੀ ਸਾਡੇ ਐਮ ਪੀ ਨੇ ਆਹ ਕੁਛ ਕੀਤਾ ਸਾਡੇ ਐਮ ਐਲ ਏ ਨੇ ਆਹ ਕੁਛ ਕੀਤਾ ਉਹਦਾ ਮੁਕਾਬਲਾ ਕਰਕੇ ਦਿਖਾਓ ਇੱਕ ਐਮ ਪੀ ਕੀ ਕਰ ਸਕਦਾ ਇੱਕ ਐਮ ਪੀ ਕੀ ਕਰ ਸਕਦਾ ਤੇ ਦੂਜੀ ਗੱਲ ਮੰਤਰੀ ਮੰਡਲ ਦੀ ਸਮੂਹਕ ਜ਼ਿੰਮੇਵਾਰੀ ਹੁੰਦੀ ਆ ਇਹ ਨਹੀਂ ਹੁੰਦਾ ਵੀ ਪਾਰਟੀ ਉਹ ਬੀਜੇਪੀ ਜਵਾਬ ਦੇ ਆ ਮੰਤਰੀ ਮੰਡਲ ਦੀ ਸਮੂਹਕ ਜ਼ਿੰਮੇਵਾਰੀ ਆ ਕਿਸੇ ਮੰਤਰੀ ਦੀ ਕਾਰਗੁਜ਼ਾਰੀ ਬਾਰੇ ਮੁੱਖ ਮੰਤਰੀ ਜਵਾਬ ਦੇ ਆ ਇਹ ਖੁੱਲੀ ਕਬੱਡੀ ਨਹੀਂ ਹੁੰਦੀ ਚਲੋ ਇਸ ਕਰਕੇ ਤੁਸੀਂ ਮੁੱਦਾ ਸਸਤੀ ਬਿਜਲੀ ਦਾ ਪਾਣੀ ਤੋਂ ਲੁੱਟ ਦਾ ਕੰਪਨੀਆਂ ਤੋਂ ਫੰਡ ਲੈਣ ਦਾ ਉਹਦੇ ਕਰਕੇ ਤੁਸੀਂ ਇਹ ਕਹੋ ਵੀ ਕੋਈ ਵੀ ਪਾਰਟੀ ਆ ਜਿਹੜੀ ਉਹ ਇਹਨਾਂ ਕੰਪਨੀਆਂ ਤੋਂ ਫੰਡ ਨਹੀਂ ਲੈ ਸਕਦੀ ਅਸੀਂ ਨਹੀਂ ਲੈਂਦੇ ਫਿਰ ਤਾਂ ਕੋਈ ਗੱਲ ਬਣਦੀ ਆ ਜੀ ਚਲੋ ਇਹ ਕੀ ਗੱਲ ਬਣਦੀ ਆ ਵੀ ਲੈ ਉਹਨਾਂ ਨੇ ਦਿੱਤਾ ਹੋਇਆ ਲਿਖਤ ਹੀ ਦਿੱਤਾ ਹੋਇਆ ਪਾਰਟੀ ਦੇ ਇਲੈਕਸ਼ਨ ਕਮਿਸ਼ਨ ਕੋਲ ਆ ਵੀ ਕਿੱਥੋਂ ਫੰਡ ਆਇਆ ਕਿਵੇਂ ਆਇਆ ਚਲੋ ਇਹ ਆਰਟੀਆਈ ਦੇ ਵਿੱਚ ਹੁਣ ਪਾਰਦਰਸ਼ਤਾ ਲਿਆਉਣ ਫੰਡਾਂ ਦੇ ਵਿੱਚ ਚਲੋ ਆਮ ਆਦਮੀ ਪਾਰਟੀ ਵਾਲੇ ਕਹੀ ਜਾਂਦੇ ਨੇ ਸਾਡੀ ਤਾਂ ਜੀ ਖੁੱਲੀ ਕਿਤਾਬ ਆ ਤੁਹਾਡੀ ਕਿਤਾਬ ਖੁੱਲੀ ਤੁਹਾਨੂੰ ਇਹ ਦਿਸਦੀ ਆ ਹੋਰ ਕਿਸੇ ਨੂੰ ਨਹੀਂ ਦਿਸਦੀ ਲੋਕ ਮੰਗਦੇ ਨੇ ਜਦੋਂ ਭਗਵੰਤ ਮਾਨ ਦੀ ਗੱਲ ਕਰਦੇ ਆ ਮੈਂ ਵੀ ਕਹਿੰਦਾ ਉਹ ਗੱਲ ਨੂੰ ਢਲਕਾਉਂਦਾ ਬੜੀ ਤਰੀਕੇ ਨਾਲ ਜਦੋਂ ਉਹਨੂੰ ਕਹਿੰਦੇ ਨੇ ਫੰਡਾਂ ਦਾ ਹਿਸਾਬ ਦੇ ਕਹਿੰਦਾ ਗੱਡੀ 'ਚ ਪਿਆ ਗ੍ਰਾਂਟਾਂ ਦਾ ਹਿਸਾਬ ਪੂਰੇ ਕਰ ਦਿੰਦਾ ਗ੍ਰਾਂਟਾਂ ਦਾ ਹਿਸਾਬ ਤਾਂ ਡੀਸੀ ਨੇ ਰੱਖਣਾ ਉਹ ਐਮਪੀ ਨੇ ਥੋੜਾ ਰੱਖਣਾ ਚਲੋ ਮੈਂ ਠੀਕ ਠੀਕ ਲਿਖਾਣ ਦੀ ਥਾਂ ਆਪਾਂ ਅਲਝਾਉਣ ਵਾਲੇ ਪਾਸੇ ਪੈ ਜਾਂਦੇ ਆ ਇੱਕ ਦੂਜੇ ਨੂੰ ਦੋਸ਼ ਦਿੰਦੇ ਆ ਚਲੋ ਮੈਂ ਠੀਕ ਹੈ ਸਰ ਠੀਕ ਹੈ ਮੈਂ ਇੱਕ ਛੋਟਾ ਬ੍ਰੇਕ ਲੈ ਕੇ ਵਾਪਸ ਆਊਂਗਾ ਆਖਰੀ ਹਿੱਸੇ ਵਿੱਚ ਅਸੀਂ ਆਵਾਂਗੇ ਦੋ ਦੋ ਮਿੰਟ ਇੱਕ ਇੱਕ ਮਿੰਟ ਅਸੀਂ ਇਹਨਾਂ ਪੈਨਲਿਸਟ ਤੋਂ
ਸਿਆਸੀ ਲੀਡਰਾਂ ਨੂੰ ਪੰਜਾਬ ਅਤੇ ਪਾਵਰ 'ਚੋਂ ਅਸਲ 'ਚ ਕਿਸ ਦੀ ਟੈਨਸ਼ਨ ਆ। ਅਹਿਬਾਬ ਜੀ, ਇਹ ਗੱਲ ਤੁਸੀਂ ਕਹਿ ਸਕਦੇ ਹੋ ਕਿ ਅਸੀਂ ਕਿਸੇ ਕੰਪਨੀ ਤੋਂ ਫੰਡ ਨਹੀਂ ਲਵਾਂਗੇ? ਮਾਲੀ ਸਾਹਿਬ ਇਹ ਸਵਾਲ ਵਾਰ ਵਾਰ ਕਰ ਰਹੇ ਆ, ਜੇ ਤੁਸੀਂ ਵਾਕਈ ਪਾਰਦਰਸ਼ਤਾ ਲਿਆਉਣਾ ਚਾਹੁੰਦੇ ਹੋ ਤੁਸੀਂ ਇਹ ਗੱਲ ਡਿਕਲੇਅਰ ਕਰ ਸਕਦੇ ਹੋ? ਸਰ ਸਰ ਅਸੀਂ ਬਾਰ ਬਾਰ ਕਹਿ ਰਹੇ ਹਾਂ, ਅਸੀਂ ਬਾਰ ਬਾਰ ਕਹਿ ਰਹੇ ਹਾਂ ਕਿ ਅਸੀਂ ਫੰਡਿੰਗ ਦਾ ਸਭ ਤੋਂ ਕਲੀਅਰ ਸਿਸਟਮ ਲਾ ਲਿਆਉਣੀ ਚਾਹੁੰਦੇ ਹਾਂ। ਅਸੀਂ ਤਾਂ ਕਹਿੰਦੇ ਹਾਂ ਲੀਗਲ ਕਰੋ, ਜਿਵੇਂ ਬੌਂਡ ਬਣਾ ਕੇ, ਜਿਸ ਤਰ੍ਹਾਂ ਚੋਰ ਮੋਰੀ ਨਾਲ ਕਿਤੇ ਬੌਂਡ ਦਿੱਤੇ ਜਾ ਰਹੇ ਜਿਹਦਾ ਸਿਰਫ ਸੈਂਟਰਲ ਗਵਰਨਮੈਂਟ ਨੂੰ ਪਤਾ ਹੋਵੇ, ਅਸੀਂ ਤਾਂ ਕਹਿੰਦੇ ਇਹਨੂੰ ਓਪਨ ਕਰੋ, ਲੀਗਲ ਕਰੋ, ਐਂਡ ਪੀਪਲ ਸ਼ੁੱਡ ਨੋ ਕਿ ਕੌਣ ਪੈਸੇ ਦੇ ਰਿਹਾ ਕਿਹੜੀ ਪਾਰਟੀ ਨੂੰ। ਅਸੀਂ ਬਿਲਕੁਲ ਇਹਦੇ ਹੱਕ 'ਚ, ਜੇ ਬਾਕੀ ਪਾਰਟੀ ਸਾਡੇ ਨਾਲ ਨਹੀਂ, ਜੇ ਨਹੀਂ ਆ ਅਸੀਂ ਤਾਂ ਵੀ ਇਕੱਲੇ ਕਰਨ ਨੂੰ। ਸਰ ਆਪਾਂ ਕਲੀਅਰ ਕਰ ਲਈਏ ਬਾਬ ਜੀ, ਕਾਂਗਰਸ ਨੇ ਫਰੋਡ ਕੀਤਾ ਇਹਨਾਂ ਕੰਪਨੀਆਂ ਤੋਂ ਫੰਡ ਲੈ ਕੇ, ਫਰੋਡ ਹੈ ਇਹ? ਸਰ ਕਾਂਗਰਸ ਨੇ ਅਨਡਿਊ ਇਨਫਲੂਐਂਸ ਯੂਜ਼ ਕੀਤਾ ਇਹਨਾਂ ਕੰਪਨੀਆਂ ਨੂੰ ਫਾਇਦਾ ਦੇਣ। ਚਲੋ ਤੁਸੀਂ ਇਹ ਗੱਲ ਕਲੀਅਰ ਕਰਦੇ ਪਏ, ਇਹ ਗੱਲ ਭਗਵੰਤ ਮਾਨ ਵੀ ਕਹਿ ਰਿਹਾ ਕਿ ਨਹੀਂ? ਸਰ ਉਹੀ ਤਾਂ ਕਹਿ ਰਿਹਾ ਕਿ ਕਿਉਂ ਇਹਨਾਂ ਨੂੰ ਫਾਇਦਾ ਦੇ ਰਹੇ ਹੋ, ਕਿਉਂ ਜਦੋਂ ਪਾਵਰ ਕੰਪਨੀਆਂ ਦੀ ਗੱਲ ਕਰਦੇ ਹੋ ਤਾਂ ਤੁਹਾਨੂੰ ਬਹੁਤ ਜ਼ਿਆਦਾ ਕਲੀਅਰ ਸਾਹਿਬ ਇਹ ਲੀਗਲੀ ਗਰਾਊਂਡ ਤੇ ਕਿਤੇ ਇਹ ਠਹਿਰਦਾ ਮੁੱਦਾ ਜਾਂ ਪੋਲੀਟੀਕਲੀ ਠਹਿਰਦਾ? ਸਿਰਫ ਮਿਸਟਰ ਕਲੀਅਰ ਕੇਪੀ ਜੀ, ਮੈਂ ਫਿਰ ਦੁਬਾਰਾ ਕਹਿ ਰਿਹਾ ਕਿ ਫੰਡ ਜਿਹੜਾ ਆ ਰਿਹਾ ਉਹ ਲੀਗਲੀ ਆ ਰਿਹਾ, ਉਹਦੇ ਤੇ ਸਾਡਾ ਕਿੰਤੂ ਪਰੰਤੂ ਨਹੀਂ। ਸਾਡਾ ਕਿੰਤੂ ਪਰੰਤੂ ਹੈ ਕਿ ਉਹੀ ਕੰਪਨੀਆਂ ਜਿਨ੍ਹਾਂ ਨੂੰ ਨਿੰਦਦੇ ਹੋ ਉਹਨਾਂ ਤੋਂ ਤੁਸੀਂ ਫੰਡ ਲੈ ਰਹੇ ਹੋ, ਤੇ ਮੁੜ ਕੇ 2500 ਕਰੋੜ ਦਾ ਬੈਨੀਫਿਟ ਦਿੱਤਾ ਉਸੇ ਕੰਪਨੀਆਂ ਨੂੰ, ਆਪਣੇ ਐਕਸੀਡ ਕਰਕੇ ਆਪਣੇ ਗਰਾਊਂਡ ਤੋਂ ਜਾ ਕੇ ਆਪਣੀ ਟੋਟਲ ਸੁਪਰੀਮ ਕੋਰਟ ਦੇ ਵਿੱਚ ਸਰਕਾਰ ਨੇ ਸਟੈਂਡ ਹੀ ਚੇਂਜ ਕਰ ਲਿਆ। ਔਰ ਦੂਜੀ ਗੱਲ ਮੈਂ ਮਾਲੀ ਸਾਹਿਬ ਦੀ ਗੱਲ ਦਾ ਜਵਾਬ ਦੇ ਦਿਆਂ ਕਿ ਮਾਲੀ ਸਾਹਿਬ MP ਚਾਹੇ ਤਾਂ MP ਏਮਸ PGI ਵੀ ਲਿਆ ਸਕਦਾ, ਪੰਜਾਬ ਚਾਹੇ ਨੇ ਬਠਿੰਡਾ ਰਿਫਾਇਨਰੀ ਵੀ ਲਿਆ ਸਕਦਾ, ਏਅਰਪੋਰਟ ਵੀ ਲਿਆ ਸਕਦਾ। ਔਰ ਤੁਸੀਂ ਕਹਿੰਦੇ ਹੋ ਇਲਜ਼ਾਮ ਤਰਾਸ਼ੀਆਂ ਸਭ ਤੋਂ ਵੱਧ ਜੇ ਕੋਈ ਪੰਜਾਬ ਦੇ ਵਿੱਚ ਕਰਦਾ ਨਵਜੋਤ ਸਿੱਧੂ ਕਰਦਾ, ਔਰ ਉਹਦਾ ਆਪਣਾ ਕੰਮ ਜ਼ੀਰੋ, ਸਿਰਫ ਲੋਕਾਂ ਤੇ ਉਂਗਲ ਚੱਕਦੇ ਨੇ। ਮੈਂ ਤਾਂ ਹੀ ਤਾਂ ਕਹਿੰਦਾ ਕਿ ਉਹ ਲੋਕਾਂ ਤੇ ਉਂਗਲ ਚੱਕੋ, ਪਰ ਆਪਦਾ ਕੰਮ ਵੀ ਤਾਂ ਦਿਖਾਓ ਵੀ ਕੀ ਹੈ, ਸਾਰਾ ਦਿਨ ਟਵਿੱਟਰ ਤੇ ਬਹਿ ਕੇ ਲੋਕਾਂ ਤੇ ਉਂਗਲੀ ਚੱਕਦੇ ਨੇ ਉਹ। ਮਿਸਟਰ ਕਿੰਗਰਾ, ਨਵਜੋਤ ਸਿੱਧੂ ਦਾ ਸਰ ਕੋਈ ਹੈ ਕੰਮ ਕੀਤਾ ਹੋਇਆ ਜਿਹੜਾ ਕਾਂਗਰਸ ਦੱਸ ਸਕੇ? ਇਹ ਤਾਂ ਮਾਲੀ ਸਾਹਿਬ ਸਵਾਲ ਚੁੱਕਦੇ ਪਏ, ਕਾਂਗਰਸ ਚੁੱਪ ਬੈਠੀ ਆ, ਕਾਂਗਰਸ ਕਹਿੰਦੀ ਹੈ ਸਿੱਧੂ ਸਾਹਿਬ ਦਾ ਜਿੰਨਾ ਵਿਰੋਧ ਹੋਵੇ ਫਾਇਦਾ ਹੀ ਆ, ਬੋਲੋ। ਦੇਖੋ ਜੀ, ਮੈਂ ਤਾਂ ਇੱਕ ਗੱਲ ਜਾਣਦਾ ਗਾ, ਇਹ ਆਪਣੇ ਅਕਾਲੀ ਦਲ ਦੇ ਵੀ ਪ੍ਰਵਕਤਾ ਬੈਠੇ ਆ, ਆਮ ਆਦਮੀ ਪਾਰਟੀ ਦੇ ਬੈਠੇ ਆ, ਔਰ ਇੰਡੀਪੈਂਡੈਂਟ ਮਾਲੀ ਸਾਹਿਬ ਵੀ ਬੈਠੇ ਆ। ਉਹ ਭਾਈ ਜੇ ਸਿੱਧੂ ਸਾਹਿਬ ਨੇ ਕੋਈ ਕੰਮ ਨਹੀਂ ਕੀਤਾ ਕਦੇ, ਤੇ ਸਿੱਧੂ ਸਾਹਿਬ ਤਾਂ ਉੱਥੋਂ ਹਾਰੇ ਹੀ ਕਦੇ ਨਹੀਂ। ਕਿਉਂ ਜਿਹੀਆਂ ਗੱਲਾਂ ਕਰੀ ਜਾਂਦੇ ਹੋ ਤੁਸੀਂ? ਲੋਕ ਅੰਮ੍ਰਿਤਸਰ ਦੇ ਲੋਕਾਂ ਦੇ ਤੁਸੀਂ ਸਵਾਲ ਉਠਾਈ ਜਾਂਦੇ ਹੋ। ਮਿਸਟਰ ਮੋਦੀ ਵੀ ਨਹੀਂ ਹਾਰਦੇ ਸਰ, ਫਿਰ ਤੁਸੀਂ ਉਹਨਾਂ ਦੇ ਕੋਲ ਸਵਾਲ ਚੁੱਕਦੇ ਹੋ ਸਰ? ਤੁਸੀਂ ਕੈਬਨਿਟ ਮੰਤਰੀ ਤੋਂ ਕਿਉਂ ਲਾਇਆ ਸੀਗਾ ਨਵਜੋਤ ਸਿੱਧੂ ਨੂੰ? ਕਿਉਂ ਉਹਨਾਂ ਦਾ ਜਿਹੜਾ ਐਡਾ ਵੱਡਾ ਅਹੁਦਾ ਸੀ ਉਹਨੂੰ ਕਿਉਂ ਪਾਸੇ ਕੀਤਾ ਸੀਗਾ ਕੇਂਦਰ ਸਾਹਿਬ? ਉਹ ਕੈਬਨਿਟ ਰੀਸ਼ਫਲ ਇਜ਼ ਅ ਨਾਰਮਲ ਪ੍ਰੋਸੈਸ, ਜਿਹੜੀ ਕਿ ਅਕਾਲੀ ਦਲ ਵੀ ਹੋਈ ਹੈ, ਆਮ ਆਦਮੀ ਪਾਰਟੀ ਵੀ ਹੋਈ ਹੈ, ਬੀਜੇਪੀ ਚ ਵੀ ਹੋਈ ਹੈ। ਕੈਬਨਿਟ ਰੀਸ਼ਫਲ ਜਿਹੜੀ ਹੈ, ਇਟ ਇਜ਼ ਦੀ ਪਲੇਜ਼ਰ ਆਫ ਦੀ ਚੀਫ ਮਿਨਿਸਟਰ, ਸਿੰਗਲ ਚੀਫ ਮਿਨਿਸਟਰ ਸੰਵਿਧਾਨ ਦੇ ਮੁਤਾਬਕ। ਚਲੋ ਠੀਕ, ਮਾਲੀ ਸਾਹਿਬ ਬਾਦਲ ਸਾਹਿਬ ਦੀ ਪਲੇਜ਼ਰ ਹੁੰਦੀ ਸੀ, ਹੁਣ ਕੈਪਟਨ ਅਮਰਿੰਦਰ ਸਿੰਘ ਦੀ ਪਲੇਜ਼ਰ ਹੈ। ਚਲੋ ਮਾਲੀ ਸਾਹਿਬ, ਇੱਕ ਆਖਰੀ ਸਵਾਲ ਦੇ ਵਿੱਚ ਮੋਦੀ ਸਾਹਿਬ ਦੀ ਪਲੇਜ਼ਰ ਹੈ। ਠੀਕ ਹੈ ਮਾਲੀ ਸਾਹਿਬ, ਇੱਕ ਆਖਰੀ ਸਵਾਲ ਆਉਣਾ ਚਾਹੁੰਦਾ ਸਰ। ਇਹ ਸਰ, ਜਿਹੜੇ ਸਿਆਸੀ ਲੀਡਰ ਆਪਸ ਵਿੱਚ ਬਿਆਨਬਾਜ਼ੀਆਂ ਕਰਦੇ ਪਏ ਆ, ਕੋਈ ਟਵਿੱਟਰ 'ਤੇ ਲੜਦਾ ਪਿਆ, ਕੋਈ ਮਾਈਕ 'ਤੇ ਬਿਆਨ ਦੇ ਦਿੰਦਾ, ਸਰ ਇਹਨਾਂ ਨੂੰ ਪੰਜਾਬ ਦੀ ਟੈਨਸ਼ਨ ਹੈਗੀ ਹੈ ਜਾਂ ਪਾਵਰ ਦੀ ਟੈਨਸ਼ਨ ਹੈ ਸਿਰਫ? ਮੈਂ ਸਾਰਿਆਂ ਦੀ ਗੱਲ ਕਰ ਰਿਹਾ ਮਾਲੀ ਸਾਹਿਬ। ਦੇਖੋ, ਸਿਆਸਤ ਕਰਨਾ ਆਪ ਦੇ ਆਪ 'ਚ ਕੋਈ ਮਾੜੀ ਗੱਲ ਨਹੀਂ ਹੁੰਦੀ, ਸਿਆਸਤ ਆ ਜਿਹੜੀ ਉਹ ਫੈਸਲਾ ਕਰਨ ਹੁੰਦੀ ਆ, ਸਿਆਸਤ ਸਾਰੇ ਮਸਲੇ ਹੱਲ ਕਰਦੀ ਆ, ਪਰ ਕੀ ਉਹ ਸਿਆਸਤ ਲੋਕ ਪੱਖੀ ਆ, ਪੰਜਾਬ ਪੱਖੀ ਆ, ਇਮਾਨਦਾਰੀ ਵਾਲੀ ਆ ਜਾਂ ਇਨਸਾਫ਼ ਦੀ ਸਿਆਸਤ ਆ? ਬਹਿਬਲ ਕਲਾ ਕਾਂਡ ਤੇ ਕਿੰਨੀ ਬਹਿਸ ਕੀਤੀ ਆ, ਰਾਜਨੀਤੀ ਉੱਥੇ ਹੋਈ ਆ ਪਰ ਇਨਸਾਫ਼ ਦੀ ਰਾਜਨੀਤੀ ਨਹੀਂ ਹੋਈ। ਇਸ ਕਰਕੇ ਪੰਜਾਬ ਦੀ ਰਾਜਨੀਤੀ, ਪੰਜਾਬ ਦੇ ਲੋਕਾਂ ਦੀ ਰਾਜਨੀਤੀ, ਪੰਜਾਬ ਦੇ ਮੁੱਦਿਆਂ ਦੀ ਰਾਜਨੀਤੀ ਹੋਣੀ ਚਾਹੀਦੀ ਆ। ਮਸਲਿਆਂ ਨੂੰ ਉਭਾਰਨ ਦੀ ਗੱਲ ਆ, ਮਸਲਿਆਂ ਨੂੰ ਨਿਖਾਰਨ ਦੀ ਗੱਲ ਆ, ਵਿਚਾਰ ਦੀ ਗੱਲ ਹੋਣੀ ਚਾਹੀਦੀ ਆ। ਇਹ ਤਾਂ ਹਰ ਇੱਕ ਲੜਾਈ ਨੂੰ ਕਹਿੰਦੇ ਨੇ ਉਹਦੇ ਦੀ ਲੜਾਈ ਆ, ਜਿਹਦੇ ਵਿਚਾਰਾਂ ਦੀ ਜਿੱਤ ਹੋਊ ਨੂੰ ਉਹਦਾ ਵੀ ਮੈਨੂੰ ਜੀ। ਨਹੀਂ ਮਾਲੀ ਸਾਹਿਬ ਇੱਕ ਸਵਾਲ ਨਵਜੋਤ ਸਿੱਧੂ ਬਾਰੇ, ਉਹਨਾਂ ਦੇ ਵਿਰੋਧੀ ਵਾਰ ਵਾਰ ਪੁੱਛਦੇ ਆ, ਕਹਿੰਦੇ ਉਹ ਟਵਿੱਟਰ 'ਤੇ ਲੜਾਈ ਲੜਦੇ ਆ ਅਤੇ ਜਿਹੜਾ ਜੀ ਕਰਦਾ ਜਿਹੜੇ ਮੀਡੀਆ ਦਾ ਉਹਨੂੰ ਬੁਲਾ ਕੇ ਉਹਨੂੰ ਇੰਟਰਵਿਊ ਦੇ ਦਿੰਦੇ ਆ, 5-6 ਮਹੀਨਿਆਂ ਬਾਅਦ ਬਾਹਰ ਆ ਜਾਂਦੇ ਆ, ਉਸ ਵਕਤ ਫਿਰ ਟਵਿੱਟਰ 'ਤੇ ਮਸਰੂਫ ਹੋ ਜਾਂਦੇ ਆ, ਸੋਸ਼ਲ ਮੀਡੀਆ 'ਤੇ ਮਸਰੂਫ ਹੋ ਜਾਂਦੇ ਆ, ਇਹਦਾ ਕੋਈ ਜਵਾਬ ਹੈਗਾ ਮਾਲੀ ਸਾਹਿਬ? ਕੋਈ ਵੀ ਪਾਰਟੀ ਜਿਹੜੀਆਂ ਪੰਜਾਬ ਦੀਆਂ ਨੇ ਉਹ ਇਹ ਸਾਬਤ ਕਰਕੇ ਦਿਖਾਉਣ ਕਿ ਸਾਡੀ ਪਾਰਟੀ ਦੇ ਵਿੱਚ ਰਹਿੰਦੇ ਹੋਏ ਬੰਦਾ ਇੱਦੋਂ ਵੱਧ ਆਪਣੀ ਆਵਾਜ਼ ਚੁੱਕ ਸਕਿਆ, ਚਾਹੇ ਉਹ ਆਮ ਆਦਮੀ ਪਾਰਟੀ ਆ, ਚਾਹੇ ਸ਼੍ਰੋਮਣੀ ਅਕਾਲੀ ਦਲ ਆ, ਜੇ ਉਹ ਪਾਰਟੀ ਦੇ ਇੱਕ ਸਿਸਟਮ 'ਚ ਰਹਿੰਦੇ ਹੋਏ ਇੰਨੀ ਉਹਨੂੰ ਫੁੱਲ ਮਿਲਦੀ ਆ। ਹਾਂ, ਕੀ
ਕਿਸੇ ਨੇ ਹੋਰ ਇੱਕ ਤੋਂ ਵਧੀਆ ਉਦਾਹਰਨ ਸਥਾਪਿਤ ਕਰਕੇ ਦਿਖਾਈ ਹੈ। ਚਲੋ ਆਏ ਅਸਲੀ ਗੱਲ, ਚਲੋ ਬਹੁਤ ਬਹੁਤ ਧੰਨਵਾਦ। ਇੰਨੀ ਡੈਮੋਕ੍ਰੇਸੀ ਹੈ ਕਾਂਗਰਸ ਚ, ਚਲੋ ਕਿਸੇ ਅਕਾਲੀ ਦਲ ਦੇ ਬੰਦੇ ਨੂੰ ਕਹੋ ਇੰਨਾ ਬੋਲ ਕੇ ਵਿਖਾਵੇ, ਚਲੋ ਨਹੀਂ ਕੱਢ ਕੇ ਬਾਹਰ ਮਾਰਨਗੇ। ਚਲੋ ਬਹੁਤ ਧੰਨਵਾਦ ਕਿੰਗਰਾ ਸਾਹਿਬ ਤੁਹਾਡਾ, ਮਾਲੀ ਸਾਹਿਬ ਤੁਹਾਡਾ ਬਹੁਤ ਧੰਨਵਾਦ, ਅਭਾਪ ਗਰੇਵਾਲ ਤੁਹਾਡਾ ਬਹੁਤ ਧੰਨਵਾਦ, ਅਸ਼ਵਨੀ ਸਿੰਘ ਕਲੀਅਰ ਤੁਹਾਡਾ ਬਹੁਤ ਧੰਨਵਾਦ। ਅਸੀਂ ਸਵਾਲ ਇਹ ਕੀਤਾ ਸੀ ਸਿਆਸੀ ਲੀਡਰਾਂ ਨੂੰ ਪੰਜਾਬ ਅਤੇ ਪਾਵਰ 'ਚੋਂ ਅਸਲ 'ਚ ਕਿਸ ਦੀ ਟੈਨਸ਼ਨ ਹੈਗੀ ਹੈ। ਇਹ ਸਵਾਲ ਦਾ ਜਵਾਬ ਹੈ ਸਾਰੇ ਪੈਨਲਿਸਟ ਨੇ ਆਪਦੇ ਆਪਦੇ ਤਰੀਕੇ ਨਾਲ ਦਿੱਤਾ। ਅਸੀਂ ਸਵਾਲ ਇਹ ਵੀ ਕੀਤਾ ਸੀ ਪੰਜਾਬ ਲਈ ਕੌਣ ਲੜ ਰਿਹਾ, ਇਹਨਾਂ 'ਚੋਂ ਕੌਣ ਲੜ ਰਿਹਾ ਤੁਸੀਂ ਆਪੇ ਫੈਸਲਾ ਕਰ ਲਿਓ, ਪਰ ਪੰਜਾਬ 'ਚ ਇਸ ਵਕਤ ਟੈਨਸ਼ਨ ਹੈਗੀ ਹੈ। ਪੰਜਾਬ ਦੇ ਸਮਾਜਿਕ ਭਾਈਚਾਰੇ ਨੂੰ, ਸੱਭਿਆਚਾਰਕ ਤੰਦਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਸ ਦੇ ਵਿਚਾਲੇ ਇਹ ਸਿਆਸੀ ਲੀਡਰ ਆ ਜਿਹੜੇ ਉਹ ਪੰਜਾਬ ਦੀ ਟੈਨਸ਼ਨ ਲੈਂਦੇ ਪਏ ਕਿ ਨਹੀਂ ਲੈਂਦੇ, ਜਿਹੜੇ ਪੰਜਾਬ ਦੇ ਵਿੱਚ ਇਸ ਭਾਈਚਾਰਕ ਸਾਂਝ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, 2022 ਲਈ ਵੋਟਾਂ ਲਈ ਇਹ ਸਭ ਕੁਝ ਕੀਤਾ ਜਾ ਰਿਹਾ, ਉਸ ਦੀ ਟੈਨਸ਼ਨ ਹੈ ਕਿ ਨਹੀਂ ਹੈ, ਇਹ ਸਵਾਲ ਵੀ ਜਵਾਬ ਮੰਗਦਾ। ਅਤੇ ਪੰਜਾਬ ਲਈ ਕੌਣ ਲੜ ਰਿਹਾ, ਇਹ ਸਵਾਲ ਇਸ ਕਰਕੇ ਹੈ ਕਿ ਇਹ ਕੋਲ ਬੜਾ ਵੱਡਾ ਹੈਗਾ, ਪਰ ਪੰਜਾਬ ਦੇ ਮੁੱਦਿਆਂ ਦੀ ਰਾਜਨੀਤੀ ਹੈ ਜਿਹੜੀ ਉਹ ਕਿੰਨੀ ਹੋ ਰਹੀ, ਸਾਡਾ ਸਵਾਲ ਤਾਂ ਇਹੀ ਸੀ। ਬਹੁਤ ਧੰਨਵਾਦ।